सत श्री अकाल जी, मैं संदीप सिंह बराड़, देसी रंग चैनल यूट्यूब पर अपना हैगा जी। तो तुसी बहुत सारा प्यार दे रहे हो दोस्तों, दुनिया भर के कमेंट आते हैं, तुहाडा सारयां दा बहुत बहुत धन्नवाद करदा हां। हर वीक एक असी जिहड़ा कनेडा दे विच कबूतरबाज जिहड़ा कबूतरां दा शौक रखदा है, क्योंकि जिहड़ियां दसां नौहां दी असी किरत करदे ना इस मुल्क दे विच आ के, बहुत हार्ड वर्क करना पैंदा ते लम्मा समां लग जांदा इह जिहड़ी शौक हुंदे आ कबूतरां दे, इहनां नूं शौक पूरा करन लई, क्योंकि मेहनत करके पहले इत्थे घर बार बनाउणे पैंदे आ, ते उस तो बाद फिर जो समा मिलता तो असी जिहड़े साडे शौक हुंदे आ, किसी नूं कबूतरां दा शौक आ, किसी नूं कुत्तियां दा शौक आ, वक्खरे वक्खरे जिहड़े शौक आ उह अपने पूरे करदे आ। ते दोस्तों तुसी सहयोग दिंदे हो, वीडियो साडियां शेयर करदे हो, तुहाडा सारयां दा बहुत बहुत धन्नवाद करदे हां। ते अज्ज जिहड़ी लड़ी आ उस नूं आपां अग्गे तोरदे हां। अज्ज जिहड़े घर दे विच पहुंचे आ तुसी देख रहे हो, पिछे शैड दे काफ़ी सारे कबूतरां दा जिहड़ा शौक आ, सोहणे कबूतर रखे हुए आ, बड़े सचज्जे ढंग नाल कबूतर रखे हुए आ। और मैं पिछले तकरीबन 5-6 साल तों इस संसार नूं जाणदा, जदों भी कबूतरां दीआं बाजियां बाहर शुरू होईआं ना, ते पहली बाजी तों लै के जे अज तक जिन्नियां वी बाजियां हुड्डीआं, तो मैं कहना हर बाजी दे विच तकरीबन पहले जां दूजे नंबर ते कबूतर जरूर आए होने, ज़्यादा जिहड़े नंबर 1 ते कबूतर आए होने। तो अज्ज असीं पहुँचे हुए हाँ सुखा गरेवाल, कैलेडन पेंड हैगा जी कनेडा दा। सो उन्हां दे घर पहुँचे हाँ, उन्हां नाल गल्लां बातें करांगे, उन्हां दे उस्ताद दीआं गल्लां बातें करांगे, ते जिहड़े कबूतर घर रखे हुए आ, किहड़ियां नस्लां पंजाब दीआं, किहड़ियां किहड़ियां नस्लां इस मुल्क दे विच आईआं होईआं, ते उन्हां दे दर्शन तुहानूं कबूतरां दे करवावांगे। दर्शन ही कहूँगा जी मैं, जिहड़े कबूतरबाज आ जिहड़े इहनां नूं प्यार करदे आ उहनां लई तां दर्शन ही हुंदे आ। उह किहड़े कबूतर जिहड़े तकरीबन सवेरे डा के सारा सारा दिन उड़दे फिरदे रहे, ते दुसर भी जित्ती हुई, इस साल जिहड़ी दुसर आ उह जित्ती, उह सारियां गल्लां बातां करांगे। सब तों पहलां जी आइआं नूं आखांगे थैंक यू, आखांगे सानूं समां दित्ता है। सुखा गरेवाल, गरेवाल साहब सति श्री अकाल, की हाल चाल है? ठीक है जी, आपां देसी रंग रेडियो चैनल दे बहुत धन्नवादी आ, आपणे कोले आए आपणे कबूतरां दा शौक रहाउण, इन्होंने कबूतर शौक में बहुत वाइया उपर लैके जा रहे हैं, अभी इन्होंने बहुत धन्यवाद है भी साढ़े को पहुंचे। थैंक यू सुखे, की हाल चाल? बहुत वाइया ठीक है। हाँ जी, वाइया। कि शौक शौक तो पुछो ना जी, शौक ही है थोड़े सामने दीना तेन। किन्नी खुशी होंगी आप? बहुत खुशी इतने आके, किन्ने आप देखो मेहनत की, जो मैं कहना हर बंदे ने जोड़ा स्ट्रगल किया शुरू आके किया, कभी अभी सोचा भी नहीं है ना कि बैकयार्ड, पहला तो जो नवा बंदा होंगे ये लगता यार मैं घर ले लूंगा, घर ले लूंगा है ना, घर ले लेने आ, फिर होंगे फिर लगता यार जो मेरा बचपन का शौक से की कितने पूरा हो जाऊगा, कदम सोचे भी नहीं सी भी शौक पूरा हो जाऊ। इतने आके जो पहला आए थले बेसमेंटा च रहे भी यार कितने की करांगे, तो हौली हौली घर लिया, फिर देखिए इतने भी कोई मिले अपना कबूतर वाला बंदा, कोई देखिए किमें अपना शौक पूरा होगा। परमात्मा का मैं लगता जिन्ना भी आप शुक्र करिए उन्ना ही घट है कि एक मिनी पंजाब भी आप बन गया, जो शौक बैक होम इंडिया के शौक पूरे कर रहे हैं। गरेवाल साहब, सब तो पहला मैं शुरुआत कर दूंगा, क्योंकि दुनिया भर के अपन अभी वीडियो देखी जाए है ना, सब तो पहला तो मैं कहना होना तुम्हें जी बैकग्राउंड ਕਿਹੜੇ ਸਨ ਦੇ ਵਿੱਚ ਇਸ ਮੁਲਕ ਦੇ ਵਿੱਚ ਆਏ ਸੀ, ਇੰਡੀਆ ਤੁਹਾਡਾ ਪਿੰਡ ਕਿਹੜਾ, ਅਤੇ ਜਿਹੜਾ ਬਚਪਨ ਦਾ ਸ਼ੌਂਕ ਆ ਉਹ ਕਦੋਂ ਤੋਂ ਤੁਹਾਨੂੰ ਸ਼ੁਰੂ ਹੁੰਦਾ, ਅਤੇ ਛੇਤਰ ਪਰੇਡ ਕਿੰਨੀ ਕੋਈ ਆ? ਦੇਖੋ ਜੀ, ਪਿੰਡ ਮੇਰਾ ਹੈਗਾ ਬੁਰਜ ਹਕੀਮਾ, ਜ਼ਿਲ੍ਹਾ ਲੁਧਿਆਣਾ। ਠੀਕ ਹੈ। ਅਤੇ ਸ਼ੌਂਕ ਹੈਗਾ ਮੈਨੂੰ ਬਚਪਨ ਤੋਂ ਹੀ, ਛੋਟੇ ਛੋਟੇ ਹੁੰਦਿਆਂ ਤੋਂ ਹੀ, ਮੇਰੇ ਵੱਡੇ ਭਰਾ 'ਤੇ ਮੈਨੂੰ ਬਾਹਲਾ ਸ਼ੌਂਕ ਸੀਗਾ, ਛੋਟਾ ਜਿਹੜਾ ਸਾਥੋਂ ਉਹਨੂੰ ਬਿਲਕੁਲ ਵੀ ਨਹੀਂ ਸੀਗਾ। ਠੀਕ ਹੈ। ਅਤੇ ਬਾਕੀ ਤੁਹਾਨੂੰ ਪਤਾ ਘਰੇ ਛੇਤਰ ਪਰੇਡ ਤਾਂ ਹੁੰਦੀ ਰਹਿੰਦੀ ਸੀ, ਹੁੰਦੀ ਹੈ, ਕਦੇ ਚੋਰੀ ਰੱਖ ਲਏ ਫਿਰ ਛੱਡਤੇ, ਅਤੇ ਪਹਿਲਾਂ ਜਦੋਂ ਸ਼ੌਰਤ ਸੰਭਲੀ ਉਦੋਂ ਸਾਡੇ ਘਰੇ ਸੀਗੇ ਹੈ ਨਾ, ਸਾਡੇ ਦਾਦੇ ਉਹਨਾਂ ਦੇ ਜਾਂ ਪੜਦਾਦੇ ਉਹਨਾਂ ਦੇ ਰੱਖੇ ਸੀ, ਅਤੇ ਉਦੋਂ ਬਾਅਦ ਅਸੀਂ ਰੱਖਣ ਦੀ ਕੋਸ਼ਿਸ਼ ਕੀਤੀ ਘਰਦਿਆਂ ਨੇ, ਕਿਉਂਕਿ ਪੜ੍ਹ ਲਓ, ਪੜ੍ਹਾਉਣ ਲੱਗ ਗਏ, ਪੜ੍ਹਦੇ ਛੱਡਤੇ ਫਿਰ। ਅਤੇ ਮੈਨੂੰ ਯਾਦ ਆ ਮੇਰਾ ਭਰਾ 10ਵੀਂ ਪਾਸ ਕੀਤੀ ਸੀਗੀ, ਅਤੇ ਉਹਨੂੰ ਕਹਿੰਦੇ ਵੀ ਤੂੰ ਪਲੱਸ 1 'ਚ ਦਾਖਲਾ ਲੈ ਲਾ, ਉਹ ਕਹਿੰਦਾ ਮੈਂ ਫੇਰ ਲਊਂ, ਪਹਿਲਾਂ ਮੈਂ ਕਬੂਤਰ ਰੱਖਣ ਦਾ। ਅੱਛਾ, ਸ਼ਰਤ ਰੱਖਤੀ? ਹਾਂਜੀ। ਅਤੇ ਉਹਨਾਂ ਨੇ ਜੋ ਕਬੂਤਰ ਰਖਾ ਤੇ ਜੀ, ਅਤੇ ਚਲੋ ਉਹ ਫੇਰ ਨਾ ਪੜ੍ਹਨ ਲੱਗਿਆ, ਕਹਿੰਦਾ ਮੈਂ ਨਹੀਂ ਪੜ੍ਹਦਾ। ਅਤੇ ਚਲੋ ਫਿਰ ਕਬੂਤਰ ਘਰੇ ਵੜ ਗਏ, ਥੋੜ੍ਹੇ ਨਿਕਲਣੇ ਔਖੇ ਹੁੰਦੇ ਆ, ਅਤੇ ਉੱਥੋਂ ਸਾਡੀ ਸ਼ੁਰੂਆਤ ਹੋ ਗਈ ਘਰੇ ਡਾਈ ਜਾਣੇ। ਫਿਰ ਚਲੋ ਸਾਨੂੰ ਘਰੋਂ ਡੈਡੀ ਨੇ ਕਹਿਤਾ ਵੀ ਰੱਖ ਲਓ, ਮੈਂ ਛਤਰੀ ਨਹੀਂ ਲਾਉਣ ਦੇਣੀ, ਮੈਂ ਡਾਉਣ ਨਹੀਂ ਦੇਣੀ, ਤੁਸੀਂ ਸ਼ੌਂਕ ਪੂਰਾ ਕਰੋ, ਡੈਡੀ ਨੇ ਬਾਹਰ ਜਾਣਾ। ਰੱਖੇ ਕਿਹੜੇ ਫਿਰ? ਲੱਕੇ ਨਹੀਂ ਰੱਖੇ, ਉੱਡਣ ਵਾਲੀ, ਉੱਡਣ ਵਾਲੀ। ਹਾਂਜੀ, ਅਤੇ ਉੱਥੋਂ ਹੋਈ, ਅਤੇ ਮੁੜ ਕੇ 2008 'ਚ ਮੈਂ ਇੱਧਰ ਆ ਗਿਆ ਸੀਗਾ ਜੀ। ਠੀਕ, 2008 'ਚ ਇੱਥੇ ਆ ਗਏ ਹੈ ਨਾ, 2008 'ਚ ਆ ਕੇ ਇਸ ਮੁਲਕ ਦੇ ਵਿੱਚ ਸ਼ੁਰੂਆਤ ਕੀਤੀ। ਅਤੇ ਗਰੇਵਾਲ ਸਾਹਿਬ, ਇੰਡੀਆ ਦੇ ਵਿੱਚ ਕੋਈ ਬਾਜੀ ਜਾਂ ਕੋਈ ਬਾਜੀ ਵਾਲਾ ਕਬੂਤਰ, ਕਿਉਂਕਿ ਪਹਿਲਾਂ ਰੱਖਦੇ ਆ ਨਵੇਂ ਬੰਦਿਆਂ ਨੂੰ ਕੋਈ ਚੰਗੇ ਕਬੂਤਰ ਨਹੀਂ ਦਿੰਦਾ ਹੈਗਾ ਹੈ ਨਾ, ਅਤੇ ਉਹ ਫੜਨੇ ਹੀ ਪੈਂਦੇ ਆ, ਜਾਂ ਫੜਨੇ ਪੈਂਦੇ ਆ, ਜਾਂ ਕਿਸੇ ਪਿੰਡ ਬਾਜੀ ਹੁੰਦੀ ਆ ਉਹ ਨਿਕਲ ਕੇ ਆ ਜਾਂਦਾ। ਫਿਰ ਉੱਦਾਂ ਤਕਰੀਬਨ ਹਰ ਬੰਦੇ ਦੀ ਜਿਹਦੇ ਨਾਲ ਮੈਂ ਗੱਲ ਕਰਦਾ ਨਾ, ਉਹਦੀਆਂ ਯਾਦਾਂ ਇੱਕ ਦੋ ਕਬੂਤਰਾਂ ਨਾਲ ਇੱਦਾਂ ਦੀਆਂ ਜ਼ਰੂਰ ਹੁੰਦੀਆਂ, ਯਾਰ ਫਲਾਨੇ ਪਿੰਡ ਤੋਂ ਜਾਂ ਇੱਕ ਯਾਰ ਸਾਡੇ ਪਿੰਡ ਅੰਟੀਨੇ 'ਤੇ ਆ ਗਿਆ, ਮੈਂ ਕਬੂਤਰ ਫੜਿਆ ਸੀ, ਅਤੇ ਉਹਨੂੰ ਹਮੇਸ਼ਾ ਮਿਸ ਕਰਦੇ ਆ। ਕੋਈ ਇੱਦਾਂ ਦੀ ਯਾਦ ਇੰਡੀਆ ਦੀ, ਪੰਜਾਬ ਦੀ? ਯਾਦਾਂ ਤਾਂ ਹੈਗੀਆਂ ਜੀ ਬਹੁਤ। ਦੇਖੋ ਕਬੂਤਰ ਫੜੇ ਬਹੁਤ, ਛੱਡਿਆ ਨਹੀਂ ਕੋਈ ਪਿੰਡ ਜਾ ਜਾਣਾ ਕਬੂਤਰ। ਠੀਕ ਹੈ। ਜਾਣੀ ਮੈਂ
ਤਾਂ ਜਾਣੀ ਮੇਰਾ ਭਰਾ ਘਰੇ ਨਹੀਂ ਛੱਡਦਾ ਸੀ, ਮੈਂ ਜਿੱਥੇ ਬਾਹਰ ਬਹਿ ਜਾਣਾ ਉੱਥੋਂ ਨਾ ਛੱਡਣਾ। ਠੀਕ ਹੈ। ਅਤੇ ਜਾਣੀ ਬਹੁਤ ਫੜੇਬਾਜ਼ੀਆਂ ਵਾਲੇ ਵੀ, ਪਰ ਉੱਡੇ ਨਹੀਂ ਉਹ ਦੱਦ। ਅਤੇ ਫਿਰ ਤੁਹਾਨੂੰ ਮੈਂ ਦੱਸਦਾ ਕਿ ਰਿਹਾ, ਮੈਂ ਸਮਾਲਸਰ ਤੋਂ, ਮੇਰਾ ਰਿਸ਼ਤੇਦਾਰ ਮੈਨੂੰ ਕਬੂਤਰ ਦਵਾ ਲਿਆ ਆ। ਸਮਾਲਸਰ ਸੁਖਦੇਵ ਦਿਓ? ਸੁਖਦੇਵ ਨਹੀਂ, ਕੋਈ ਹੋਰ ਮੁੰਡਾ ਸੀ, ਮੈਨੂੰ ਹੁਣ ਨਾਂ ਨਹੀਂ ਯਾਦ, ਟਾਈਮ ਹੋ ਗਿਆ। ਠੀਕ ਹੈ। ਅਤੇ ਉਹਤੋਂ ਲਿਆਉਂਦੇ ਉਹਨੇ ਸਾਨੂੰ ਇੱਕ ਜੋੜਾ ਦਿੱਤਾ, ਸ਼ਾਹ ਅੱਖਾ ਕਬੂਤਰ ਸੀ, ਕਾਲੀ ਜਿੰਨੀ ਕਬੂਤਰੀ, ਇੱਕ ਉਹਨੇ ਸ਼ਾਹ ਅੱਖਾ ਕਬੂਤਰ ਦਿੱਤਾ ਡਾਊਣ ਨੂੰ, ਕਹਿੰਦੇ ਇਹਨੂੰ ਡਾ ਲਿਓ। ਅਤੇ ਚਲੋ ਮੈਂ ਕਿਹਾ ਠੀਕ ਆ, ਅਤੇ ਅਸੀਂ ਦੋਨੂੰ ਜੋੜਾ ਲਾਤਾ, ਉਹ ਕਬੂਤਰ ਅਸੀਂ ਡਾ ਲਿਆ। ਕਬੂਤਰ ਜਿਉਂ ਡਾਇਆ ਉੱਡ ਕੇ, ਪਹਿਲੇ ਦਿਨ ਗੁਰਦੁਆਰੇ ਤੋਂ ਗੁੰਬੜ ਦੇ ਉੱਪਰ ਜਾ ਕੇ ਬਹਿ ਗਏ, ਚਾਰ ਪੰਜ ਮੰਜ਼ਿਲਾਂ ਉੱਪਰ। ਅਤੇ ਮੈਂ ਕਿਹਾ ਵੀ ਮੈਂ ਛੱਡਣਾ ਨਹੀਂ, ਮੈਂ ਬਹੁਤ ਮਿਹਨਤ ਨਾਲ ਕਬੂਤਰ ਲਿਆਂਦਾ ਹੈ ਨਾ। ਅਤੇ ਚੱਲ ਕਰਦੇ ਕਰਾਉਂਦੇ ਪਿੰਡ ਆਪਣੇ ਗੁਰਦੁਆਰੇ ਭਾਈ ਜੀ ਹੁੰਦਾ ਹੁਣ ਰਿਹਾ ਨਹੀਂ, ਸਾਡੀ ਬਹੁਤ ਉਹਦੇ ਨਾਲ ਨੇੜਤਾ ਸੀ, ਆੜੀ ਵੀ ਸੀ, ਬਾਬਾ ਵੀ ਕਹਿੰਦੇ ਸੀਗੇ। ਅਤੇ ਉਹਨੂੰ ਕਿਹਾ ਵੀ ਨਹੀਂ, ਉਹ ਕਹਿੰਦਾ ਮੈਂ ਉੱਤੇ ਨਹੀਂ ਚੜ੍ਹਨ ਦੇਣਾ, ਤੁਸੀਂ ਡਿੱਗ ਪਓਗੇ। ਮੈਂ ਕਿਹਾ ਫੜ ਕੇ ਤਾਂ ਲਿਆਉ, ਜਦੋਂ ਸੌ ਗਿਆ ਮੈਂ ਉੱਤੇ ਜਾ ਚੜਿਆ, ਪੂਰਾ ਉੱਪਰੋਂ ਜਾ ਕੇ ਫੜ ਕੇ, ਫਿਰ ਮੈਥੋਂ ਰਾਤ ਨੂੰ ਹਾਂਜੀ, ਫਿਰ ਮੇਰੇ ਕੋਲ ਵਿੱਚ ਕਿਸੇ ਕੋਈ ਚੀਜ਼ ਤੇ ਪਾਉਣ ਨੂੰ ਨਾ, ਫਿਰ ਮੈਂ ਝੱਗਾ ਵਿੱਚ ਦਿੱਤਾ, ਵਿੱਚ ਸੱਟ ਕੇ ਫਿਰ ਫੜ ਕੇ ਲੈ ਕੇ ਆਇਆ, ਤੇ ਉਹ ਛੱਡਿਆ ਨਹੀਂ। ਸੋ ਦੋਸਤੋ ਦੇਖ ਲਓ, ਤੁਹਾਨੂੰ ਇਹੋ ਜਿਹੀਆਂ ਗੱਲਾਂ ਬਾਤਾਂ ਕਰਾਉਣੀਆਂ, ਕਿਹਾ ਥੋੜ੍ਹਾ ਇੱਧਰ ਨੂੰ ਵੀ ਆ ਜਾਓ, ਨਾਲ ਦੀ ਨਾਲ ਆਪਾਂ ਦਿਖਾਈ ਵੀ ਜਾਵਾਂਗੇ, ਅਤੇ ਮੈਂ ਬੈਕ ਕੈਮਰੇ 'ਤੇ ਸਾਡੇ ਲਾਲੀ ਮਿਹਣੇ ਤੋਂ ਹਾਂ, ਸੋ ਮਦਦ ਕਰਦੇ ਆ, ਕਿਉਂਕਿ ਇੱਥੇ ਜਿਹੜੀਆਂ ਤੁਹਾਨੂੰ ਕਹਿੰਦਾ ਮਿਹਨਤਾਂ ਕਰਨੀਆਂ, ਉੱਥੇ ਥੋੜ੍ਹੇ ਬੰਦੇ ਘੱਟ ਮਿਲਦੇ ਆ, ਅਤੇ ਸ਼ੌਂਕ ਜਿੱਦਾਂ ਤੁਹਾਨੂੰ ਕਹਿੰਦੇ ਆ ਕਿ ਉਹੋ ਜਿਹੀਆਂ ਗੱਲਾਂ ਬਾਤਾਂ, ਹਰ ਇਨਸਾਨ ਕੋਲ ਇੱਦਾਂ ਦੇ ਕੁਛ ਨਾ ਕੁਛ ਪੁਆਇੰਟ ਹੁੰਦੇ ਆ, ਹੈ ਨਾ, ਇੱਦਾਂ ਦੇ ਕੁਛ ਨਾ ਕੁਛ ਉਹਨਾਂ ਦੀ ਜ਼ਿੰਦਗੀ ਦੇ ਨਾਲ ਕਬੂਤਰਾਂ ਦੇ ਨਾਲ ਸੰਬੰਧਿਤ ਕੋਈ ਕਿੱਸੇ ਹੁੰਦੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ, ਦੇਖ ਲਓ ਵੀ ਕਿੱਦਾਂ ਦੇ ਸ਼ੌਂਕ ਆ। ਅਤੇ ਉੱਥੇ ਫਿਰ ਕੋਈ ਬਾਜੀ ਛੱਡੀ ਤੁਸੀਂ? ਬਾਜੀਆਂ ਤਾਂ ਜੀ ਪੁੱਛੋ ਨਾ ਜਿੰਨੀਆਂ ਛੱਡੀਆਂ ਹੋਣਗੀਆਂ, ਕੋਈ ਨੇੜੇ ਤੇੜੇ ਪਿੰਡਾਂ ਦੀਆਂ ਬਾਜੀਆਂ ਸੀਗੀਆਂ, ਤੇ ਜਾ ਕੇ ਕਬੂਤਰ ਘਰੋਂ ਲਗੋ ਕੇ ਲੈ ਕੇ ਜਾਣਾ, ਕਿਵੇਂ ਸਕੂਟਰ ਦੀ ਡਿੱਗੀ 'ਚ ਪਾ ਕੇ ਲੈ ਜਾਣਾ, ਜਾਂ ਸ਼ੌਂਕ ਸੀ ਕੋਈ ਜਿੱਤਣ ਜੁੱਤਣ ਦਾ ਨਹੀਂ, ਜਾ ਕੇ ਛੱਡ ਦੇਣਾ। ਅੱਛਾ। ਕਦੇ 12 ਵਜੇ ਬਹਿ ਗਿਆ, ਕਦੇ ਭੱਜ ਗਿਆ, ਉਹ ਜਿਹੇ ਇਕੱਠੇ ਫੜੇ ਹੋਏ ਸੀ ਤੁਹਾਨੂੰ ਪਤਾ, ਉਹ ਜਿਹਾ ਕੁਛ ਹੁੰਦਾ। ਤੇ ਚਲੋ ਕਰਦੇ ਕਰਾਉਂਦੇ, ਫਿਰ ਮੈਂ ਤੁਹਾਨੂੰ ਦੱਸਿਆ ਸਮਾਲਸਰ ਤੋਂ ਕਬੂਤਰ ਲਿਆਂਦਾ ਸੀਗਾ, ਉਹਨਾਂ ਦਾ ਇੱਕ ਬੱਚਾ ਨਿਕਲਿਆ ਸੀ ਸਿਆਹ ਅੱਖ ਸਾਡੇ ਕੋਲ। ਠੀਕ ਹੈ। ਤੇ ਉਹਨੂੰ ਬਦਾਮ ਪਾਈ ਜਾਣੇ, ਕੋਈ ਪਤਾ ਤਾਂ ਹੁੰਦਾ ਨਹੀਂ ਸੀ ਕਿਸੇ ਨੂੰ। ਫਿਰ ਮੁੰਡਾ ਇੱਕ ਪੱਖੋਵਾਲ ਹੁੰਦਾ ਸੀਗਾ, ਗੋਲਾ ਗੋਲਾ ਸੀਗਾ, ਫਿਰ ਉਹ ਸਾਨੂੰ ਮਿਲ ਗਿਆ, ਉਹਦੇ ਨਾਲ ਲਾਗੇ ਡਾਊਣ ਅਸੀਂ, ਤੇ ਉਹ ਫਿਰ ਅਸੀਂ ਕਬੂਤਰ ਛੱਡਿਆ ਸੀ ਉੱਥੇ ਬੁਰਜ ਲੱਟਾਂ, ਸਾਡੇ ਨਾਲ ਹੀ ਪਿੰਡ ਆ। ਠੀਕ ਹੈ। ਤੇ ਉੱਥੇ ਸਾਡੀ 3-4 ਦੀ ਸਾਂਝੀ ਹੋਈ, ਉਹ ਅਸੀਂ ਇੱਕ ਬਾਜੀ ਮੈਨੂੰ ਯਾਦ ਆ ਜਿੱਤੇ ਸੀਗੇ, ਪਹਿਲੀ ਬਾਜੀ ਉਹ ਜਿੱਤੇ ਸੀਗੇ, ਉਦੋਂ ਪਹਿਲਾਂ ਹਰੇ ਪਤਾ ਨਹੀਂ ਕਿੰਨੀਆਂ ਗਾਵਾਂਗੇ, ਅਸੀਂ ਕਹਿ ਦਈਏ ਵੀ ਮੇਰੀ ਪਹਿਲੀ ਹੋਈ, ਉਹ ਅਸੀਂ ਨਹੀਂ। ਤੇ ਉੱਥੇ ਅਸੀਂ ਉਹ ਜਿੱਤੇ, ਸਾਡੀ 4 ਦੀ ਸਾਂਝੀ, ਇੱਕ ਡਾਕਟਰ ਸੀ ਸਹੌਲੀ ਤੋਂ, ਮੈਨੂੰ ਪੂਰਾ ਯਾਦ ਆ, ਆਪਣੇ ਬਾਜੀ ਜਿਹੜਾ ਜੰਡ ਵਾਲਾ ਕਬੱਡੀ ਖੇਡਦਾ ਉਹ ਸੀ, ਸਾਡਾ ਕਬੂਤਰ ਸੀ, ਇੱਕ ਮੁੰਡੇ ਦਾ ਹੋਰ ਸੀਗਾ, ਬੜੂੰਦੀ ਦੇ ਸੀਗੇ, ਸਾਡੀ 4 ਦੀ ਉੱਥੇ ਬਾਜੀ ਸਾਂਝੀ ਹੋਈ ਸੀਗੀ। ਕਿੰਨੀ ਕੁ ਖੁਸ਼ੀ ਹੋਈ ਸੀ! ਮੈਂ ਕਹਿੰਦਾ ਜੀ ਪੁੱਛੋ ਨਾ, ਅਸੀਂ ਤਾਂ ਨਾ ਕੋਈ ਮੈਨੂੰ ਪੈਸੇ ਵੀ, ਜਾਂ ਸਾਨੂੰ ਤਾਂ ਇਹ ਸੀ ਵੀ ਸਾਡਾ ਕਬੂਤਰ ਜਿੱਤ ਗਿਆ, ਵੀ ਘਰੇ ਜਾ ਕੇ ਦੱਸਣਾ ਵੀ ਅਸੀਂ ਅੱਜ ਜਿੱਤ ਗਿਆ ਹੈ, ਜਿੱਦਣ ਪਹਿਲਾਂ ਕਦੇ ਹਾਰ ਕੇ ਜਾਣਾ, ਘਰੇ ਪਤਾ ਲੱਗ ਜਾਣਾ ਆ ਬਾਈ ਸਾਨੂੰ ਕੀ ਹੋ ਗਿਆ, ਸਾਡਾ ਤਾਂ ਲਗੜ ਪੈ ਗਿਆ, ਉਹ ਸਾਡਾ ਛੋਟਾ ਭਾਈ ਸਾਨੂੰ ਸੇੜ ਨਾਲ ਹੱਸਣ ਲੱਗ ਜਾਣਾ, ਜੋ ਘਰੇ ਜਾਣਾ ਅੱਜ ਲਗੜ ਪੈ ਗਿਆ, ਉਹੀ ਸਾਡੇ ਮਗਰ ਉਹਨੇ ਚੇੜੀ ਪਾਈ। ਚਲੋ। ਅੱਛਾ, ਉਹ ਜਿਹੜੇ ਜਿੱਤੀ ਸੀ ਉਹਨਾਂ ਦਿਨਾਂ ਤੱਕ ਤੁਸੀਂ ਮਤਲਬ ਘਰੋਂ ਚੋਰੀ ਹੋਈ ਜਾਂਦੇ ਸੀ? ਹਾਂਜੀ, ਚੋਰੀ ਜਾਂਦੇ, ਮਤਲਬ ਫਿਰ ਛਤਰੀ ਲਾਉਂਦੇ ਸੀ ਬਾਪੂ ਨੇ ਘਰੇ ਕਿ ਨਹੀਂ? ਨਹੀਂ, ਉਦੋਂ ਨਹੀਂ ਹਜੇ ਲਾਉਣ ਦਿੱਤੀ ਸੀ, ਤੇ ਉਦੋਂ ਬਾਅਦ ਜਦੋਂ ਮੈਂ ਇੱਧਰ ਆਉਣਾ ਸੀ 8 ਤੋਂ, 2 ਸਾਲ ਪਹਿਲਾਂ ਲਾਉਣ ਦਿੱਤੀ ਸੀ। ਠੀਕ ਹੈ। ਚਲੋ ਲਾ ਲੈਣੀ, ਫਿਰ ਕਦੇ ਫਿਰ ਲਹਾ ਦੇਣੀ ਮਗਰ ਪੈ ਕੇ ਇਹਨੂੰ ਲਾ ਦਿਓ ਜਾਂ ਹੋਰ। ਬੜਾ ਔਖੇ ਦਿਨ ਸੀ ਵੈਸੇ ਕਬੂਤਰਬਾਜ਼ਾਂ ਲਈ, ਬਹੁਤ ਔਖੇ ਸੀ, ਕਿਉਂਕਿ ਅੱਛਾ ਉਹਦਾ ਕਾਰਨ ਵੀ ਜਿਹੜੇ ਸਾਡੇ ਕਰਦੇ ਸੀ ਨਾ, ਸਾਡੇ ਮਾਂ ਪਿਓ ਸੀ, ਉਹਨਾਂ ਨੂੰ ਫਿਕਰ ਸੀਗਾ, ਕਿਉਂਕਿ ਦੇਖੋ ਜਿਵੇਂ ਤੁਹਾਡੇ ਵੱਡੇ ਭਰਾ ਦੀ ਗੱਲ ਕਰੀ ਜਾਂ ਮੇਰੀ ਖੁਦ ਦੀ ਗੱਲ ਕਰਾਂ ਮੈਂ, ਕਿਹਨਾਂ ਦਾ ਨਾ, ਉਹਨਾਂ ਨੂੰ ਇਹ ਡਰ ਲੱਗਦਾ ਸੀ ਕਿਤੇ ਸਾਰਾ ਦਿਨ ਇਹਨਾਂ ਮਗਲੀ ਨਜ਼ਰ ਫਿਰ ਕੁਛ ਪੜ੍ਹ ਦੇਣੀ ਆ, ਹੈ ਨਾ, ਇੱਕ ਫਿਕਰ ਸੀ, ਕਿਉਂਕਿ ਪਹਿਲਾਂ ਜਦੋਂ ਸਾਰਾ ਦਿਨ ਹੀ ਤੁਸੀਂ ਇੱਕ ਕੰਮ ਮਗਰ ਹੋ ਜਾਓ, ਕਈ ਵਾਰ ਫਿਰ ਦੂਸਰੇ ਕੰਮ ਪਿੱਛੇ ਰਹਿ ਜਾਂਦੇ ਆ। ਸੋ ਮਾਂ ਪਿਓ ਹਮੇਸ਼ਾ ਚੰਗੇ ਲਈ ਸੋਚਦੇ, ਚੰਗੇ ਲਈ ਸੋਚਦੇ ਆ, ਹੈ ਨਾ, ਪਰ ਹੁਣ ਜਿਹੜਾ ਪਰਮਾਤਮਾ ਦਾ ਸ਼ੁਕਰ ਆ ਕਿ ਅਸੀਂ ਕੰਮ ਵੀ ਕਰਦੇ ਹਾਂ, ਮਿਹਨਤਾਂ ਵੀ ਕਰਦੇ ਹਾਂ, ਹੈ ਨਾ, ਅਤੇ ਆ ਜਾਂਦੇ। ਫਿਰ ਜਿਹੜੇ ਇੰਡੀਆ ਤੁਹਾਡੇ ਕਬੂਤਰ ਸੀ, ਹੁਣ ਕੋਈ ਇੰਡੀਆ ਉਹਨਾਂ ਦੀ ਟੇਕ ਕੇਅਰ ਕਰਦਾ ਹੈਗੇ? ਹਾਂਜੀ, ਮੇਰਾ ਬ੍ਰਦਰ ਕਰਦਾ ਜੀ। ਅੱਛਾ, ਵੱਡਾ ਬ੍ਰਦਰ, ਵੱਡਾ ਬ੍ਰਦਰ, ਤੁਹਾਡਾ ਉਹ ਇੰਡੀਆ ਹੀ ਹੈਗਾ? ਹਾਂਜੀ, ਉਹ ਇੰਡੀਆ ਹੀ ਹੈ। ਠੀਕ ਹੈ, ਫਿਰ ਇੰਡੀਆ ਬਾਜ਼ੀਆਂ ਛੱਡਦੇ? ਹਾਂਜੀ, ਇੰਡੀਆ ਹੁਣ ਪੂਰੀਆਂ ਬਾਜ਼ੀਆਂ ਛੱਡਦੇ ਹਾਂ। ਫਿਰ ਉਦੋਂ ਬਾਅਦ ਮੈਂ 8ਵੀਂ 9ਵੀਂ 'ਚ ਸੀਗਾ, ਜਦੋਂ ਮੈਂ ਪੱਖੋਵਾਲ ਟਿਊਸ਼ਨ ਪੜ੍ਹਨ ਜਾਂਦਾ ਹੁੰਦਾ ਸੀਗਾ। ਠੀਕ ਹੈ। ਉੱਥੇ ਬਿੱਕਰ ਪੱਖੋਵਾਲ ਸੁਣਿਆ ਹੋਊਗੇ, ਬਹੁਤ ਵੱਡਾ ਨਾਮ। ਹਾਂਜੀ, ਉਹ ਮੇਰਾ ਉਸਤਾਦ ਵੀ ਆ, ਮੇਰਾ ਭਰਾ ਹੀ ਲਾ ਲਓ, ਜਾਣੀ ਉਸਤਾਦੀ ਸਿਖਰਦੀ ਤਾਂ ਉਦੋਂ ਬਾਅਦ ਆ, ਜਾਣੀ ਕੋਈ ਰਸਮ ਨਹੀਂ ਅਸੀਂ ਦੋਨਾਂ ਨੇ ਕੀਤੀ, ਜਾਣੀ ਜੇ ਕੁਛ ਉਹਨੇ ਦੱਸਿਆ ਮੈਨੂੰ ਉਸਤਾਦ ਹੀ ਮੰਨਦਾ, ਤੇ ਜਾਣੀ ਮੇਰੇ ਭਰਾ ਨੇ ਉਹਦੀ ਉਸਤਾਦੀ ਸਿਖਰਦੀ ਕੀਤੀ ਆ। ਠੀਕ ਹੈ। ਤੇ ਸੋ ਬਿੱਕਰ ਪੱਖੋਵਾਲ, ਹਾਂਜੀ, ਫਿਰ ਕਦੇ ਉਹਦੇ ਕੋਲ ਸਾਨੂੰ ਰਸਤੇ 'ਚ ਮਿਲਿਆ ਇੱਕ ਵਾਰੀ ਜੀ, ਉਹ ਕਹਿੰਦਾ ਵੀ ਕੀ ਤੁਸੀਂ, ਹੈ ਨਾ, ਬਹੁਤ ਉਹਨੂੰ ਦੇਖਦੇ ਹੁੰਦੇ ਸੀਗੇ ਸਾਨੂੰ, ਕਹਿੰਦਾ ਲਿਆ ਕਬੂਤਰ ਬੱਚਾ ਦਿੱਤਾ ਉਹਨੇ ਇੱਕ ਮੈਨੂੰ ਜੀ, ਕਹਿੰਦਾ ਮੈਨੂੰ ਡਾ ਕੇ ਦੇਖੀ, ਫਿਰ ਉਹ ਮੈਨੂੰ ਡਾਇਆ, ਬੱਚਾ ਬਹੁਤ ਉੱਡਿਆ, ਫਿਰ ਅਸੀਂ ਉਹਦੇ ਕੋਲ ਜਾਣ ਲੱਗ ਗਏ, ਆਉਣ ਜਾਣ
ਵੱਡਾ ਭਰਾ ਹੀ ਕਹਿਲਾ ਜਿਵੇਂ ਮੇਰਾ ਵੱਡਾ ਭਰਾ ਜੀਵਨ ਅਸੀਂ ਡਾਉਂਦੇ ਉਹਦੇ ਘਰੋਂ ਹੀ ਆ ਸਾਡੇ ਆਪਣੇ ਪੋਤਿਆਂ ਦੇ ਜੋੜੇ ਰੱਖੇ ਉੱਥੋਂ ਬੱਚੇ ਕਢਾ ਕੇ ਉੱਥੇ ਲੈ ਜਾਈਏ ਇੱਕ ਦੋ ਘਰੇ ਡਾਲੀਏ ਆਈ ਹੁੰਦਾ ਡਾਉਂਦੇ ਅਸੀਂ ਪੱਖੋਂ ਵੱਲ ਉਹਦੇ ਘਰੋਂ ਨਾਲ ਹੀ ਆ 3-4 ਕਿਲੋਮੀਟਰ ਦੀ ਯਾਰ ਠੀਕ ਹੈ ਅਤੇ ਹੁਣ ਕਿੰਨੀਆਂ ਕੁ ਬਾਜੀਆਂ ਇੰਡੀਆ ਛੱਡ ਲੈਣੀਆਂ ਪਰ ਇੰਡੀਆ ਹੀ ਹੁਣ ਜਿਵੇਂ ਪਿਛਲੇ ਸਾਲ ਤਾਂ ਐਰਕੀ ਮੀਆਂ ਮੂਹਾਂ ਨੇ ਖਰਾਬ ਕੀਤੀਆਂ ਐਰਕੀ 100 ਕੁ ਬੱਚਾ ਕਢਾਇਆ ਸੀ ਠੀਕ ਹੈ ਪਰ ਲੋਟ ਨਹੀਂ ਆਇਆ ਐਰਕੀ ਨਹੀਂ ਛੱਡੀਆਂ ਨਹੀਂ ਗਈਆਂ ਕਿਉਂਕਿ ਬਿਲਕੁਲ ਜੀ ਅਤੇ ਬਾਈ ਜੀ ਦੇ ਮਹਿਮਾਨ ਇੱਕ ਗੈਸਟ ਆਏ ਹੋਏ ਆ ਥੋੜ੍ਹੇ ਜਿਹੇ ਲੇਟ ਹੋ ਗਏ ਕਿਉਂਕਿ ਇੱਥੇ ਸਮੇਂ ਦੀ ਘਾਟ ਹੁੰਦੀ ਆ ਤਾਂ ਬਾਈ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਠੀਕ ਠਾਕ ਹੋ ਕੀ ਹਾਲ ਚਾਲ ਨੇ ਠੀਕ ਠਾਕ ਹੋ ਤੁਹਾਨੂੰ ਕਿੰਨਾ ਕੁ ਸ਼ੌਂਕ ਮੈਂ ਤਕਰੀਬਨ ਅਮਨ ਕਾਫੀ ਅਮਨ ਜਾਣਦਾ ਅਮਨ ਸਿੱਧੂ ਆ ਗਿਆ ਅਮਨ ਮਿਸਤਰੀ ਲਾ ਲਓ ਤੁਸੀਂ ਨਹੀਂ ਮੈਨੂੰ ਲਾਸਟ ਨੇਮ ਨਹੀਂ ਪਤਾ ਉਹਦਾ ਠੀਕ ਹੈ ਤੇ ਉਹਨੇ ਮੈਨੂੰ ਤੁਹਾਡੇ ਕੋਲ ਭੇਜਿਆ ਮੈਂ ਖੁੱਡਾ ਦੇਖ ਆਈ ਤੁਹਾਡਾ ਮੈਨੂੰ ਯਾਦ ਆਇਆ ਇੱਕ ਵਾਰੀ ਆਏ ਸੀ ਹਾਂ ਵੀ ਖੁੱਡਾ ਦੇਖਣਾ ਯਾਰ ਕਿਵੇਂ ਬਣਦੇ ਆ ਹਾਂਜੀ ਹਾਂ ਅਮਨ ਗੋਲੂ ਨੇ ਗੋਲੂ ਦੇ ਵੀ ਰੱਖੇ ਵੀ ਅਮਨ ਗੋਲੂ ਨੇ ਭੇਜਿਆ ਸੀ ਵੀ ਖੁੱਡਾ ਦੇਖ ਕੇ ਆਉਣਾ ਬਾਈ ਨੇ ਤੇ ਕਬੂਤਰ ਰੱਖਣੇ ਤੁਸੀਂ ਮੈਨੂੰ ਲੱਗਦਾ ਮਕੈਨਿਕ ਦਾ ਕੰਮ ਕਰਦੇ ਹੋ ਬਿਲਕੁਲ ਠੀਕ ਹੈ ਹੁਣ ਯਾਦ ਆ ਗਿਆ ਮੈਨੂੰ ਅਮਨ ਕੋਲੇ ਕਾਫੀ ਉਦੋਂ ਬਾਅਦ ਫਿਰ ਮੈਂ 1.5 ਮਹੀਨੇ ਮਾਰ ਖੁੱਡਾ ਪਾਉਣਾ ਆਪ ਹੀ ਸ਼ੁਰੂ ਕਰ ਲਿਆ ਠੀਕ ਹੈ ਤੇ ਕਬੂਤਰ ਸਾਰੇ ਮੈਂ ਇਧਰੋਂ ਹੀ ਲੱਗ ਗਿਆ ਠੀਕ ਹੈ ਥੋੜੇ ਤਨਵਾਨ ਤੋਂ ਆ ਥੋੜੇ ਜਿਹਾ ਕੋਲ ਬੰਦੇ ਤੋਂ ਜੇ ਕੁਤੋਂ ਠੀਕ ਹੈ ਬਸ ਵੈਰੀ ਗੁੱਡ ਇੰਡੀਆ ਤਾਂ ਮੈਂ ਰੱਖਿਆ 18 ਸਾਲ ਜੀ ਅੱਛਾ 18 ਸਾਲ ਰੱਖੇ ਹਾਂਜੀ ਬਾਜੀਆਂ ਵੀ ਲਾਈਆਂ ਕੋਈ ਮੰਨੇ ਨਾ ਮੰਨੇ ਗਲਜਾਰ ਉਹਨਾਂ ਨਾਲ ਵੀ ਰਿਹਾ ਸਾਂਝੀਆਂ ਜਾਂ ਸਰੀਕਾਂ ਦਾ ਫੌਜੀ ਸੀ ਕਈਆਂ ਨਾਲ ਰਿਹਾ ਵੱਡਿਆਂ ਵੱਡਿਆਂ ਨਾਲ ਠੀਕ ਹੈ ਸੋ ਇੱਕ ਵਾਰੀ ਮੈਂ ਕਹੂੰਗਾ ਬਾਈ ਜੀ ਹੁਣਾਂ ਦਾ ਨਾਮ ਜ਼ਰੂਰ ਪੁੱਛਦਾ ਪਰ ਅਗਲੀ ਜਿਹੜੀ ਇੰਟਰਵਿਊ ਆ ਉਹ ਬਾਈ ਜੀ ਦੇ ਘਰ ਜਾਣਾ ਆਪਾਂ ਥੋੜ੍ਹੀ ਦੇਰ ਤੱਕ 100% ਸਾਰੀਆਂ ਫਿਰ ਇਹਨਾਂ ਨਾਲ ਗੱਲਾਂ ਕਰਾਂਗੇ ਇੱਕ ਵਾਰੀ ਬਾਈ ਜੀ ਤੁਸੀਂ ਆਪਣਾ ਪਲੀਜ਼ ਨਾਮ ਉਸ ਤੋਂ ਬਾਅਦ ਤੁਸੀਂ ਥੋੜ੍ਹੀ ਦੇਰ ਬੈਠਿਓ ਅਤੇ ਮੈਂ ਅੱਜ ਗਰੇਵਾਲ ਸਾਹਿਬ ਦੇ ਘਰ ਇਹਨਾਂ ਨਾਲ ਗੱਲਾਂ ਬਾਤਾਂ ਉਦੋਂ ਬਾਅਦ ਤੁਹਾਡੇ ਘਰ ਜਾਵਾਂਗੇ ਤੁਹਾਡੇ ਕਬੂਤਰ ਤੁਹਾਡੀਆਂ ਜਿਹੜੀਆਂ ਜਿਵੇਂ ਸੁੱਕੇ ਉਹਨਾਂ ਦੇ ਖੇਤਰ ਪੈਂਦੇ ਰਹੇ ਪਹਿਲਾਂ ਅੱਜ ਇਹਨਾਂ ਦੀ ਗੱਲ ਕਰਦੀ ਹੈ ਫਿਰ ਤੁਹਾਡੀ ਗੱਲ ਪੈਂਦੀ ਰਹਿਣੇ ਆ ਇਹ ਤਾਂ ਦੇਖੋ ਜੀ ਹੱਥਾਂ ਨੂੰ ਹੱਥ ਆ ਬਾਕੀ ਰੱਬ ਦੇ ਮੈਂ ਪਿਛਲੇ ਸਾਲ ਰੱਖੇ ਜੀ ਬਾਕੀ ਤੁਹਾਨੂੰ ਲੱਗ ਜਾਣਾ ਮੇਰਾ ਪਤਾ ਇਹਨਾਂ ਦਾ ਦੱਸਤਾ ਹੋਣਾ ਨਾਟਕ ਵਾਲਾ ਜਿੱਤ ਕੇ ਲੈ ਕਰਦਾ 2.5 ਘੰਟੇ ਤੋਂ ਵੱਧ ਗੂਦੀ ਉੱਡੀ 2 ਦਿਨ ਵੇਲੇ ਸ਼ਾਮ ਨੂੰ ਲਾਈ ਸੀ 9:50 'ਤੇ ਦੂਜੇ ਦਿਨ ਫਿਰ ਛੱਡੀ ਸੁੱਖੇ ਨੇ ਸਾਂਭੀ ਆ ਪੂਰਾ ਰਿਕਾਰਡ ਤੋਂ ਨਜ਼ਾਰਾ ਆ ਗਿਆ ਔਰ ਕਬੂਤਰ ਬਾਈ ਰੱਖਣ ਦਾ ਫਾਇਦਾ ਵੀ ਸਵਾਦ ਵੀ ਫੇਰ ਆਉਂਦਾ ਜੇ ਤੁਸੀਂ ਮਿਹਨਤ ਕੀਤੀ ਹੈ ਨਾ ਤੇ ਉਹਦਾ ਫਲ ਮਿਲ ਜੇ ਜਦੋਂ ਕਬੂਤਰ ਉੱਡਣ ਤੁਹਾਡੇ ਜਦੋਂ ਮੈਂ ਪਹਿਲੀ ਵਾਰ ਰੱਖੇ ਮੈਨੂੰ ਰੱਖ ਕੇ ਕਹਿੰਦੇ ਤੂੰ ਡਾਲੇਂਗਾ ਮੈਂ 2004 ਦਾ ਹਾਂ ਠੀਕ ਹੈ 6 ਦਾ ਮੈਂ ਬਾਜੀਆਂ 'ਤੇ ਜਾਂਦਾ ਸਾਰੇ ਬੰਦਿਆਂ ਨਾਲ ਜੱਸੇ ਉਹਨਾਂ ਨੇ ਭਾਊ ਉਹਨਾਂ ਨਾਲ ਬਿੱਲੀ ਸਾਰਿਆਂ ਨੂੰ ਜਾਣਦਾ ਮੈਂ ਠੀਕ ਹੈ ਪਰ ਮੈਂ ਕਦੇ ਕਿਸੇ ਨਾਲ ਲੜਿਆ ਨਹੀਂ ਜਾ ਕੇ ਬਹਿ ਜਾਣਾ ਰਾਜੀ ਬਸ ਆ ਜਾਣਾ ਆਹੀ ਕੰਮ ਕਰਦਾ ਰੱਖੇ ਮੈਂ ਪਿਛਲੇ ਸਾਲ ਆਪਣਾ ਨਾਮ ਜ਼ਰੂਰ ਦੱਸ ਦਿਓ ਮੇਰਾ ਨਾਮ ਜੀ ਅਮਰਿੰਦਰਜੀਤ ਸਿੰਘ ਮਾਹਲ ਆ ਪਿੰਡ ਮੇਰਾ ਦੇਤਵਾਲਾ ਜੀ ਠੀਕ ਹੈ ਹਾਂਜੀ ਬਾਈ ਜੀ ਪਾਲੀ ਦੇਤਵਾਲੀ ਪਾਲੀ ਦੇਤਵਾਲੀ ਹੁਣ ਤੁਸੀਂ ਥੋੜ੍ਹੀ ਦੇਰ ਬੈਠਿਓ ਤੇ ਆਪਾਂ ਇੱਕ ਵਾਰੀ ਬਾਈ ਸੁੱਖੇ ਨੂੰ ਫਿਰ ਆਪਾਂ ਤੁਹਾਡੇ ਘਰ ਜਾ ਕੇ ਸਾਰੀਆਂ ਤੁਹਾਡੀਆਂ ਗੱਲਾਂ ਕਰਾਂਗੇ ਹਾਂਜੀ ਹਾਂਜੀ ਤੇ ਸੁੱਖੇ ਬਾਈ ਜੀ ਅਗਲੀ ਜਿਹੜੀ ਗੱਲਬਾਤ ਹੈਗੀ ਆਪਾਂ ਕਰਨੀ ਆ 2006 ਦੇ ਵਿੱਚ ਇੱਥੇ ਪਹੁੰਚ ਗਏ 8 ਜੀ 2008 ਦੇ ਵਿੱਚ ਇੱਥੇ ਆ ਗਏ ਤੇ ਇੱਥੇ ਆ ਕੇ ਸੁੱਖੇ ਕਾਫੀ ਮਿਹਨਤ ਕੀਤੀ ਹੋਣੀ ਬਹੁਤ ਮਿਹਨਤ ਕੀਤੀ ਕਿੱਦਾਂ ਦਾ ਕੰਮ ਕੀਤੇ ਜੇ ਕੋਈ ਦੱਸਣਾ ਚਾਹੁੰਦੇ ਹੋ ਸ਼ੇਅਰ ਕਰਨਾ ਚਾਹੁੰਦੇ ਹੋ ਪਹਿਲਾਂ ਜੀ ਆਪਾਂ ਫੈਕਟਰੀ 'ਚ ਕੀਤਾ ਜਦੋਂ ਤੁਹਾਨੂੰ ਪਤਾ ਸ਼ੁਰੂ ਕਰਨਾ ਉੱਥੇ ਠੀਕ ਹੈ ਤੇ ਫਿਰ ਮੈਂ 8 ਦੇ ਐਂਡ 'ਚ 9 'ਚ ਟਰੱਕ ਚਲਾਉਣ ਲੱਗ ਗਿਆ ਠੀਕ ਹੈ ਫਿਰ ਮੈਂ 17-18-19 ਤੱਕ ਟਰੱਕ 20 ਤੱਕ ਚਲਾਇਆ ਫਿਰ ਹੁਣ ਉਦੋਂ ਬਾਅਦ ਕੰਸਟਰਕਸ਼ਨ ਦਾ ਕੰਮ ਕਰਦਾ ਬੇਸਮੈਂਟਾਂ ਵਗੈਰਾ ਰੈਨੋਵੇਸ਼ਨ ਕਰਦਾ ਠੀਕ ਹੈ ਸੋ ਰੈਨੋਵੇਸ਼ਨ ਦੇ ਕੰਮ ਦੇ ਵਿੱਚ ਆ ਗਏ ਤੇ ਸੁਖੇ ਕਦੋਂ ਫਿਰ ਇੱਥੇ ਕਬੂਤਰ ਰੱਖਣ ਦਾ ਸਬੱਬ ਬਣਿਆ ਜਾਂ ਕਿਤੇ ਕਬੂਤਰ ਉੱਡੇ ਫਿਰਦੇ ਦੇਖਣੇ ਰੁਕ ਜਾਂਦੇ ਹੁੰਦੇ ਸੀ ਉੱਥੇ ਕਬੂਤਰ ਹਾਂਜੀ ਮੇਰਾ ਪਹਿਲਾਂ ਘਰ ਹੁੰਦਾ ਸੀ ਉੱਧਰ ਆਪਣੇ ਫਾਦਰ ਟੋਮਨ ਦੇ ਆਸਟ੍ਰੇਲੀਆ ਡਰਾਈਵ ਦੇ ਠੀਕ ਹੈ ਉੱਥੇ ਕਦੇ ਬਾਹਰ ਨਿਕਲ ਕੇ ਬੈਠਾ ਡੈਡੀ ਹੁਣੀ ਆ ਗਏ ਸੀ ਵੇਟਰ ਇੱਥੇ ਤੇ ਬਾਹਰ ਬੈਠੇ ਨਿਗਾਹ ਆਪਣੀ ਉੱਪਰ ਚਲੀ ਜਾਂਦੀ ਆ ਕਦੇ ਉੱਡਦੇ ਨੰਗੇ ਡੈਡੀ ਕਹਿਣਾ ਦੇਖਦੀ ਨਿਗਾਹ ਉੱਥੇ ਚਲੀ ਗਈ ਉੱਧਰ ਫਿਰਦਾ ਉਹ ਤੇ ਉਹ ਦੇਖ ਲੈਣਾ ਕਹਿਣਾ ਯਾਰ ਕਿੱਥੋਂ ਲਈਏ ਕਿਹਦੋਂ ਲਈਏ ਐਂ ਜਾਣ ਪਛਾਣ ਚਲੋ ਤੁਹਾਨੂੰ ਪਤਾ ਮਜਬੂਰੀਆਂ ਬਾਹਰ ਨੂੰ ਟਰੱਕ ਚਲਾਉਂਦੇ ਸੀ ਨਹੀਂ ਰੱਖੇ ਗਏ ਜੀ ਤੇ ਫਿਰ ਮੈਂ 17 'ਚ ਇੱਧਰ ਮੂਵ ਹੋ ਗਿਆ ਠੀਕ ਕਰੇ ਇੱਥੇ ਫਿਰ 17-'ਚ ਮੂਵ ਹੋਇਆ 2 ਸਾਲ ਫਿਰ ਆਈ ਲੰਘ ਗਏ 19-'ਚ ਜਦੋਂ ਲੋਕਡਾਊਨ ਹੋਇਆ ਮੈਂ ਇੰਡੀਆ ਗਿਆ ਠੀਕ ਹੈ ਇੰਡੀਆ ਗਿਆ ਜਦੋਂ ਉੱਥੇ ਜਾ ਕੇ ਫਿਰ ਮੇਰਾ ਸ਼ੌਂਕ ਫਿਰ ਜਾਗ ਪਿਆ ਮੈਂ ਫਿਰ ਮੈਂ ਬਾਈ ਨੂੰ ਵਿਕਣ ਨੂੰ ਮੈਂ ਕਿਹਾ ਯਾਰ ਕਬੂਤਰ ਰੱਖਣੇ ਕਹਿੰਦਾ ਕੋਈ ਨਹੀਂ ਆਪਾਂ ਨੂੰ ਬੰਦੇ ਜਾਣਦੇ ਮੈਂ ਤੈਨੂੰ ਦਬਾ ਦੂੰ ਕਬੂਤਰ ਰੱਖ ਲਾ ਚਲੋ ਆ ਗਏ ਫਿਰ ਜਿਵੇਂ ਅੱਜ ਲੋਕਡਾਊਨ ਚੱਲ ਰਿਹਾ ਸੀ ਕੋਈ ਇੱਥੇ ਕਬੂਤਰ ਟਿਪਲਰ ਹੀ ਸੀਗਾ ਇੱਥੇ ਛੋਟੇ ਬੱਚਾ ਗੋਲਿਆਂ ਦੇ ਨਾਲ ਦਾ ਉਹ ਕਿਤੇ ਘਰੇ ਆ ਗਿਆ ਮੈਂ ਸੀ ਬਾਹਰ ਕੰਮ ਦੇ ਜਵਾਕਾਂ ਕੋਲੇ ਆ ਗਿਆ ਭੁੱਖਾ ਸੀ ਪਿੱਛੇ ਕਦੇ ਮੋਢੇ ਤੇ ਬਹਿ ਜਾ ਕਦੇ ਕਹਿੰਦਾ ਪਾਪਾ ਤੇਰੇ ਇੰਡੀਆ ਵਾਲਾ ਕਬੂਤਰ ਆ ਗਿਆ ਮੈਂ ਦੱਸਦਾ ਰਹਿੰਦਾ ਸੀ ਤੇ ਮੈਂ ਕਿਹਾ ਤੂੰ ਕੋਈ ਨਹੀਂ ਫੜ ਲਓ ਕਹਿੰਦਾ ਭੁੱਖਾ ਮੈਂ ਕਿਹਾ ਇੱਥੇ ਗਰਾਜ ਰੱਖ ਲਓ ਉਹ ਜਦੋਂ ਅੰਦਰ ਜਾਣ ਅੰਦਰ ਬਾਹਰ ਜਾਣ ਚਲੋ ਉਹਨਾਂ ਨੇ ਰੱਖ ਕੇ ਮੂੰਗੀ ਮਾਂਗੀ ਪਾ ਦੀ ਜਾਂ ਹੋਰ ਚਲੋ ਮੈਂ ਘਰੇ ਆਇਆ ਉਹ ਤੋਂ ਬਾਅਦ ਲੋਕਡਾਊਨ ਲੱਗ ਗਿਆ ਕਿਤੇ ਬਾਹਰ ਜਾ ਉਹ ਉੱਡ ਗਿਆ ਇੱਥੋਂ ਤੇ ਮੈਨੂੰ ਕਰਨ ਲਿਆ ਪਾਪਾ ਕਬੂਤਰ ਲਿਆ ਇਹਨਾਂ ਨੇ ਨਾਂ ਰੱਖ ਲਿਆ ਉਹਦਾ ਆਕਾ ਮਾਰਨ
ਤੇ ਫਿਰ ਚਲੋ ਮੈਂ ਕਿਹਾ ਵੀ ਕੁਝ ਕਰਦੇ ਆ ਫਿਰ ਮੈਂ ਪਲਾਈਆਂ ਲਿਆਂਦੀਆਂ ਆਪ ਹੀ ਚ ਮਾੜਾ ਕੰਮ ਕਰ ਲੈਂਦੇ ਸੀ 4x4 ਦੀਆਂ ਪਲਾਈਆਂ ਦਾ ਗੁੱਡਾ ਪਾ ਲਿਆ ਠੀਕ ਹੈ ਤੇ ਉਹ ਚ ਫਿਰ ਮੈਂ ਇੱਥੋਂ ਕਈਆਂ ਕੋਲੇ ਗਿਆ ਪਹੁੰਚਿਆ ਜਿਹੋ ਜਿਹੇ ਕਿਸੇ ਨੇ ਦਿੱਤੇ ਉਹ ਜੇ ਰੱਖੀ ਆ ਵਿੱਚ ਟਿਪਲਰ ਸੀ 8-9 ਕਰ ਲਏ ਚਲੋ ਉਹਨਾਂ ਨਾਲ ਸ਼ੌਂਕ ਜਿਹਾ ਪੂਰਾ ਫੜ ਕੇ ਚ ਗੱਲਾਂ ਕਰਨ ਲੱਗ ਗਏ ਕਹਿੰਦਾ ਕਿਹੜਾ ਪਿੰਡ ਆ ਮੈਂ ਕਿਹਾ ਤੁਹਾਡਾ ਕਿਹੜਾ ਮੈਂ ਕਿਹਾ ਮੇਰਾ ਬੁਰਜ ਕੀਮਾ ਫਿਰ ਹੱਸ ਪਿਆ ਉਹ ਤੇ ਕਹਿੰਦਾ ਮੇਰਾ ਗੁੱਜਰ ਵਾਲਾ ਨਾਲ ਨਾਲ ਹੀ ਆ ਸਾਡੇ ਪਿੰਡ ਤੇ ਲਾਸਟ ਨੇ ਵੀ ਸਾਡੇ ਸੇਮ ਸੀ ਚੱਲ ਮੈਨੂੰ ਲੱਗਿਆ ਵੀ ਸਾਡਾ ਪਿੰਡ ਵਾਜੂਜ ਤੋਂ ਜਾਂ ਹੋਰ ਵੀ ਸਾਡਾ ਪਿੰਡ ਨੇੜੇ ਹੀ ਆ ਤੇ ਚਲ ਐਂ ਫਿਰ ਕਰਨ ਲੱਗੇ ਫਿਰ ਕਹਿੰਦਾ ਤੁਹਾਡੇ ਪਿੰਡ ਦਾ ਮਾਸਟਰ ਪੜ੍ਹਾਉਂਦਾ ਸੀ ਮੈਨੂੰ ਮੈਂ ਕਿਹਾ ਹਾਂਜੀ ਉਹ ਮੇਰੇ ਗੁਆਂਢ 'ਚ ਹੀ ਰਹਿੰਦਾ ਵਾ ਚਲੋ ਐਂ ਜਾਣ ਪਛਾਣ ਹੋ ਗਈ ਹੋਰ ਨਿਕਲੇ ਕਹਿੰਦਾ ਯਾਰ ਆਜਾ ਜਿਹੜਾ ਹੋਰ ਲੈ ਜਾ ਉਹਨੇ ਫਿਰ ਮੈਨੂੰ 4 ਬੱਚੇ ਦਿੱਤੇ ਤੇ ਆ 4 ਬੱਚਿਆਂ ਦੀ ਹੁਣ ਚੱਲ ਰਿਹਾ ਵਾ ਅੱਛਾ ਜਿਆਦਾ ਜੱਗੂ ਵਾਲੇ ਬੱਚੇ ਹਾਂਜੀ ਹਾਂਜੀ ਅੱਛਾ ਇੱਕ ਗੱਲ ਆ ਜੱਗੂ ਬਾਈ ਦੀ ਹੈਨਾ ਜੱਗੂ ਬਾਈ ਦੀ ਸਿਫਤ ਆ ਚਲੋ ਪਹਿਲਾਂ ਸ਼ੁਰੂ ਦੇ ਵਿੱਚ ਮੈਂ ਜਿਵੇਂ ਕਿਹਾ ਕਈ ਵਾਰ ਮੁਸ਼ਕਲ ਲੱਗਦਾ ਹਾਂਜੀ ਹਾਂਜੀ ਪਰ ਜੱਗੂ ਬਾਈ ਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਜਵਾਬ ਨਹੀਂ ਦਿੰਦਾ ਅੱਛਾ ਉਹਨੇ ਇਹ ਕਹਿਣਾ ਜਿਵੇਂ ਹੁਣ ਆਪਾਂ ਕਬੂਤਰ ਵਾਲਿਆਂ ਤੁਸੀਂ ਮੈਂ ਕਹੂੰਗਾ ਮੈਨੂੰ ਕਿਉਂਕਿ ਕਬੂਤਰ ਚਾਹੀਦਾ ਤੂੰ ਆਪਣੇ ਹੱਥ ਨਾਲ ਕਹੇਗਾ ਇਹ ਆ ਲੈ ਜਾ ਬਹੁਤ ਘੱਟ ਹੋਊਗਾ ਕਬੂਤਰ ਵਾਲ ਨਾ ਤੇ ਜੇ ਤੈਨੂੰ ਕਹਿ ਵੀ ਦਿੱਤਾ ਨਾ ਉਹਦੀ ਨਿਗਾਹ ਹੁੰਦੀ ਹੈ ਕਿਤੇ ਉਧਰ ਨਾ ਜਾਵੜੇ ਜਿਹਦਾ ਪਾਸੇ ਹੋਵੇ ਤਾਂ ਬੰਦਾ ਉੱਠੀ ਆ ਹਨਾ ਪਰ ਮੈਂ ਜੱਗੂ ਬਾਈ ਚ ਦੇਖਿਆ ਜੇ ਤੁਸੀਂ ਉਹਦੇ ਘਰ ਗਏ ਹੋ ਤੁਹਾਡੇ ਨਾਲ ਉਹਦਾ ਪਿਆਰ ਆ ਨਹੀਂ ਵੀ ਹੈਗਾ ਕਈ ਵਾਰ ਬੰਦੇ ਨੂੰ ਜਾਣਦਾ ਤੁਸੀਂ ਕਹਿੰਦਾ ਜਿਹਨੂੰ ਹੱਥ ਲੈ ਲਿਆ ਤੁਸੀਂ ਉਹੀ ਚੱਕ ਲੈ ਲਓ ਮਤਲਬ ਬੰਦੇ ਨੂੰ ਬਿਲਕੁਲ ਨਹੀਂ ਜਿਵੇਂ ਉਹਨੇ ਹੱਥ ਨਹੀਂ ਫੜਿਆ ਜੀ ਉਹ ਦਿਨ ਤੋਂ ਤੇ ਚਲੋ ਐਂ ਕਰਦੇ ਮੁੜ ਕੇ ਧਰਮੰਤ ਨਾਲ ਮੁਲਾਕਾਤ ਜਾਣ ਪਛਾਣ ਕਰਾ ਦੀ ਬਾਈ ਨੇ ਉਹ ਧਰਮੰਤ ਤੁਸੀਂ ਵੀ ਦੇਖਿਆ ਹੋਣਾ ਗਰੁੱਪ 'ਚ ਉਹ ਸਨੋਹ 'ਚ ਵੀ ਡਾਈ ਜਾਂਦਾ ਹੁੰਦਾ ਜੀ ਬਹੁਤ ਜ਼ਿਆਦਾ ਉਹ ਮੈਂ ਉੱਥੋਂ ਗਰੁੱਪ 'ਚੋਂ ਬਾਈ ਨੂੰ ਦੇਖ ਕੇ ਮੈਂ ਕਿਹਾ ਯਾਰ ਇੱਕ ਯਾਰ ਕਮਲਾ ਜਿਹਾ ਬੰਦਾ ਸਨੋਹ 'ਚ ਹੀ ਲੱਗੇ ਵੀ ਇਹਨੂੰ ਕਿੰਨਾ ਜਨੂੰਨ ਆ ਕਹਿੰਦਾ ਕੋਈ ਨਹੀਂ ਤੈਨੂੰ ਇਹਨੂੰ ਵੀ ਮਿਲਾਵਾਂਗਾ ਚਲੋ ਲਾਕਡਾਊਨ ਚੱਲਦੇ ਚੱਲਦੇ ਫਿਰ ਅਸੀਂ ਉਹਦੇ ਕੋਲ ਚਲੇ ਗਏ ਫਿਰ ਉਦੋਂ ਮੈਂ 2-4 ਬੱਚੇ ਲੈ ਕੇ ਆਇਆ ਸੀ ਤੇ ਫਿਰ ਸਾਡੀ ਬਹੁਤ ਹੋ ਗਿਆ ਇੱਥੇ ਬੈਠੇ ਰਹਿਣਾ ਲਾਕਡਾਊਨ ਕਿਤੇ ਬਾਹਰ ਤਾਂ ਜਾਣਾ ਨਹੀਂ ਅਸੀਂ 8-10 ਘੰਟੇ ਫੋਨ ਤੇ ਘਰਦਿਆਂ ਨੇ ਲੜ ਕੇ ਰੋਟੀ ਖਾ ਲਓ ਜਾਂ ਤੇ ਬਸ ਉਦੋਂ ਬਾਅਦ ਅੱਜ ਤੋਂ ਕੰਮ ਚੱਲੀ ਜਾਂਦਾ ਠੀਕ ਹੈ ਸੋ ਮਤਲਬ ਸਮਝੋ ਇੱਥੇ ਸ਼ੁਰੂਆਤ ਜਿਹੜੀ ਹੋਈ ਆ 2019 ਦੇ ਵਿੱਚ ਲਾਕਡਾਊਨ ਲੱਗਿਆ ਸੋ ਉਦੋਂ ਕਬੂਤਰਾਂ ਦੀ ਸ਼ੁਰੂਆਤ ਹੋਈ ਆ ਤੇ ਫਿਰ ਜਿਹੜੀਆਂ ਬਾਜ਼ੀਆਂ ਤਜਰਬਾ ਹੀ ਸੀਗਾ ਬਾਈ ਨੂੰ ਵੀ ਇੰਡੀਆ ਫੋਨ ਕੀਤਾ ਵਿਕਰ ਨੂੰ ਉਹ ਕਹਿੰਦਾ ਵੀ ਹੁਣ ਦੇਖ ਤੇਰੇ ਤੇ ਇੱਥੇ ਟੈਂਪਰੇਚਰ ਦਾ ਬਹੁਤ ਫਰਕ ਹੈ ਤੈਨੂੰ ਪਤਾ ਤੂੰ ਇੱਥੇ ਡਾ ਕੇ ਗਿਆ ਤੂੰ ਉਸ ਹਿਸਾਬ ਨਾਲ ਡਾ ਇਹਨੂੰ 2 ਛੱਡਣੇ ਇੱਕ ਦੂਜੇ ਲੋਟ ਛੱਡ ਇੱਕ ਦੂਜੇ ਲੋਟ ਵੀ ਜਿਵੇਂ ਉਹ ਚੀਜ਼ ਮਤਲਬ ਇੱਕ ਤਾਂ ਕੰਮ ਸੀ ਕੰਮ ਨੰਬਰ ਦੇ ਵਿੱਚ ਆ ਜਾਵੇ ਨਾ ਕਿਉਂਕਿ ਟੈਂਪਰੇਚਰ ਕਈ ਵਾਰ ਅਪ ਡਾਊਨ ਹੋ ਜਾਂਦਾ ਪਤਾ ਨਹੀਂ ਹਾਂਜੀ ਮੈਂ ਕਿਹਾ ਯਾਰ ਪਾਣੀ ਪੂਣੀ ਠੰਡੇ ਠੁੰਡੇ ਆਪਾਂ ਜਿਹੜਾ ਇੱਥੇ ਸਭ ਕੁਝ ਕਹਿੰਦਾ ਵੀ ਹੁਣ ਤਾਂ ਵੀ ਤੈਨੂੰ ਮੈਂ 2-4 ਚੀਜ਼ਾਂ ਦੱਸਦਾ ਤੂੰ ਇੱਥੇ ਜਾ ਦੂੰ ਉਹ ਕਰ ਲਾ ਤੇ ਉਨੇ ਨਾਲ ਹੀ ਫਿਰ ਤੂੰ ਆਪਾਂ ਦੇਖਦੇ ਹਾਂ ਕੀ ਬਣਦਾ ਗਾ ਕਿਉਂਕਿ ਹੁਣ ਦਿਨ ਤਾਂ ਹੈ ਨਹੀਂ ਮੈਂ ਤੈਨੂੰ ਇੱਥੋਂ ਕੀ ਭੇਜੂ ਜਾਂ ਤੂੰ ਬਣਾਏਗਾ ਚਲੋ ਉਹਨੇ ਦੱਸੀ ਮੈਨੂੰ 2-4 ਚੀਜ਼ਾਂ ਮਿਲੀਆਂ ਆਪਾਂ ਉਹਨਾਂ ਨਾਲ ਕਰਕੇ ਉੱਧਰ ਛੱਡ ਦੇ ਉੱਧਰ ਬਹੁਤ ਸੋਹਣੇ ਉੱਡੇ ਜਾਂਦੇ ਠੀਕ ਹੈ ਤੇ ਹੋਰ ਸੁੱਖੇ ਤੁਹਾਨੂੰ ਲੱਗਦਾ ਕੋਈ ਗੱਲ ਦਿਲ ਦੀ ਕਈ ਵਾਰ ਕੋਈ ਹੁੰਦਾ ਕੋਈ ਗੱਲ ਕਰਨੀ ਚਾਹੁੰਦੇ ਤੁਸੀਂ ਆਪਣੇ ਫਿਰ ਮੈਂ ਚਾਹੂੰਗਾ ਕਿ ਜਿਹੜੀਆਂ ਕਬੂਤਰਾਂ ਦੀਆਂ ਨਸਲਾਂ ਕਿਉਂਕਿ ਅੱਜ ਕਈ ਵਾਰ ਅਸੀਂ ਲੋਕ ਜੇ ਗੱਲ ਕਰਦੇ ਹਾਂ ਕਿਉਂਕਿ ਕਬੂਤਰ ਦਾ ਸਾਰੀ ਲੈ ਕੇ ਇੱਧਰ ਉੱਧਰ ਲਿਆਉਂਦੀ ਆ ਹਨਾ ਕਿਉਂਕਿ ਕੁਛ ਅਫੀਸ਼ਲੀ ਗੱਲਾਂ ਅਸੀਂ ਔਨ ਏਅਰ ਨਹੀਂ ਕਰ ਸਕਦੇ ਹਨਾ ਕੋਈ ਆਪਣਾ ਜੀ ਤੁਹਾਡੇ ਸਾਹਮਣੇ ਸਾਰਾ ਕੁਝ ਦੱਸਾਂਗੇ ਅੱਜ ਨਹੀਂ ਕਈ ਵਾਰ ਹੁੰਦਾ ਕਿ ਜਿਵੇਂ ਆਪਾਂ ਆਂਡੇ ਕਿੱਥੋਂ ਆਏ ਕਬੂਤਰ ਕਿੱਥੋਂ ਆਏ ਉਹ ਗੱਲਾਂ ਬੈਕ ਤੇ ਹੀ ਕੈਮਰੇ ਚੰਗੀਆਂ ਲੱਗਦੀਆਂ ਹਨਾ ਕਿਵੇਂ ਆਏ ਪਰ ਜਿਹੜੀਆਂ ਨਸਲਾਂ ਹੈਗੀਆਂ ਉਹ ਜ਼ਰੂਰ ਆਪਾਂ ਨੂੰ ਪਤਾ ਹੁੰਦਾ ਕਿ ਕਿਹੜੀ ਨਸਲ ਕਿਹੜੀ ਆ ਉਹ ਗੱਲਾਂ ਬਾਤਾਂ ਕਰ ਲਾਂਗੇ ਆਪਾਂ ਠੀਕ ਹੈ ਤੇ ਅੱਜ ਖੁੱਡੇ ਦੇ ਵਿੱਚ ਤੁਹਾਡੇ ਕਿੰਨੇ ਕੁ ਕਬੂਤਰ ਆ ਉੱਪਰ ਆਪਣੇ 100 ਦੇ ਨੇੜੇ ਦਿਖਾਏ ਗਏ 100 ਦੇ ਕੀ ਹਾਂਜੀ ਤੇ ਆਪਣਾ ਇਹ ਤੁਹਾਡੇ ਬਾਹਰ ਆ ਅੰਦਰ ਵੀ ਹੈਗੇ ਆ ਬਾਕੀ ਆਪਣਾ ਮੁੰਡਾ ਅਮਲ ਪਹਿਲਾਂ ਗੱਲ ਕੀਤੀ ਅਮਨ ਨੇ ਇਹਦੇ ਕੋਲੇ ਹਰਮਨ ਬੰਨੂ ਆ ਉਹਦੇ ਕੋਲੇ ਛੱਡ ਦੇ ਦੋਨਾਂ ਕੋਲੇ ਉੱਧਰ ਛੱਡ ਦੇ ਹਾਂ ਕਿਉਂਕਿ ਜ਼ਰੂਰੀ ਆ ਕਿਉਂਕਿ ਕਈ ਵਾਰ ਕੋਈ ਪ੍ਰੋਬਲਮ ਆ ਜੇ ਤੇ ਫਿਰ ਬੜੇ ਮੁਸ਼ਕਲ ਹੋ ਜਾਂਦਾ ਮੈਂ ਇੰਡੀਆ ਨਾ ਕਿਸੇ ਦੀ ਇੰਟਰਵਿਊ ਕਰਨੀ ਕਬੂਤਰ ਕਿੰਨੇ ਕਾ ਥੋੜੇ ਜਿਹੇ ਆ ਕਿੰਨੇ ਕਾ 150 ਹੋਣਾ ਯਾਰ ਬਸ ਵਾਹੀ ਇੰਨੇ ਕੀ ਕਹਦੇ ਤੇ ਸ਼ਾਇਦ ਵੱਧ ਵੀ ਹੋਣ ਜਾਂ ਘੱਟ ਵੀ ਹੋਣ ਸੋ ਮੰਨ ਲਓ ਕਬੂਤਰ ਵਾਲੇ ਹੈ ਨਾ ਚਲੋ ਪਰਮਾਤਮਾ ਨੂੰ ਅੱਛਾ ਇਹ ਹਰ ਸਾਲ ਨਾ ਵਾਧਾ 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 ਹੋ ਰਿਹਾ ਹੈ ਔਰ ਇਹਦੇ ਬੱਚੇ ਆ ਇਹਦੇ ਰੰਗ ਆ ਕੱਢ ਲਿਆ ਹਨਾ ਕਈ ਵਾਰ ਮੇਰੇ ਇੰਡੀਆ ਕਬੂਤਰ ਨਾ ਮਿਲ ਗਿਆ ਹੁਣ ਪਿਓਰ ਕਰਨ ਲੱਗੇ ਹੋਏ ਆ ਕਿ 2 ਕੁ ਪਿਓਰ ਕਰਕੇ ਰੱਖ ਲਈ ਇੰਡੀਆ ਵਾਲਿਆਂ ਚੋਂ ਬਿਲਕੁਲ ਸਹੀ ਗੱਲ ਹੈ ਬਿਲਕੁਲ ਸਹੀ ਗੱਲ ਬਾਕੀ ਘਰਦਿਆਂ ਦਾ ਸਹਿਯੋਗ ਚਾਹੀਦਾ ਯਾਰਾਂ ਮਿੱਤਰਾਂ ਦਾ ਹਾਂ ਫਿਰ ਵਧੀਆ ਬੰਦਾ ਔਰ ਜਿਹੜੀਆਂ ਬਾਜ਼ੀਆਂ ਆਪਾਂ ਕਰਾਉਣੀਆਂ ਸੁੱਖੇ ਮੈਂ ਉਹੀ ਕਹਿੰਦਾ ਮੈਂ ਹਰ ਬੰਦੇ ਦੇ ਵਿੱਚ ਕੁਛ ਚੰਗੀਆਂ ਚੀਜ਼ਾਂ ਹੁੰਦੀਆਂ ਕੁਛ ਮਾੜੀਆਂ ਹੁੰਦੀਆਂ ਹਨਾ ਪਰ ਹਮੇਸ਼ਾ ਇੱਕ ਸ਼ੌਂਕ ਰੱਖਿਆ ਔਰ ਈਵਨ ਕਿ ਜੇ ਮੇਰੀ ਗੱਲਬਾਤ ਕਰੋ ਮੈਨੂੰ ਸ਼ੌਂਕ ਆ ਰੁੜਦੇ ਹੁੰਦੇ ਨੂੰ ਹਾਂਜੀ ਮੇਰੇ ਗਵਾਂਢੀਆਂ ਦੇ ਘਰੋਂ ਚੱਕ ਕੇ ਲੈ ਕੇ ਆਉਂਦੇ ਸੀ ਪਰ 76 ਪਰੇਡ ਇੰਨਾ ਕੁ ਹੋਇਆ ਹਨਾ ਕਦੇ ਵੀ ਮਤਲਬ ਹਿੰਮਤ ਨਹੀਂ ਪਈ ਸੀਗੀ ਕਿ ਘਰੇ ਕਬੂਤਰ ਰੱਖ ਲਈਏ ਮੈਂ ਤਕਰੀਬਨ 10ਵੀਂ ਕਲਾਸ ਦੇ ਵਿੱਚ ਸੀਗਾ ਜਦੋਂ ਮੈਨੂੰ ਕਬੂਤਰਾਂ ਦੀ ਇਜਾਜ਼ਤ ਮਿਲੀ ਉਹ ਵੀ ਲੱਕੀ ਬਾਜੀ ਛਤਰੀ ਤਾਂ ਦੂਰ ਜੇ ਕਿਤੇ ਦਾਦਾ ਜੀ ਨੇ ਘਰੇ ਨਾ ਹੋਣਾ ਫੋੜਾ ਚੱਕ ਕੇ ਤੇ ਫੋੜੇ ਦੇ ਉੱਤੇ ਰੱਸਾ ਬੰਨ ਕੇ ਤੇ ਕੋਸ਼ਿਸ਼ ਕਰਨੀ ਜਿਹੜੇ ਉੱਡੇ ਫਿਰਦੇ ਕਿਸੇ ਦਾ ਯਾਰ ਆ ਹੀ ਜਾਵੇ ਕਿਤੇ ਆ ਹੀ ਜਾਵੇ ਕਿਤੇ ਹਨਾ ਤੇ ਜੇ ਕਿਤੇ ਪਤਾ ਲੱਗ ਜਾਣਾ ਵੀ ਤੁਹਾਡੇ ਪਿਛਲੇ ਪਾਸੇ ਯਾਰ ਇੱਕ ਛਤਰੀ ਵਰ
ਉਹ ਪਾਣੀ ਬਹੁਤ ਚੱਲਦਾ ਕਰਕੇ ਉਹ ਗਰਮੀਆਂ ਦੇ ਕਬੂਤਰ ਬਹੁਤ ਆਉਂਦੇ ਸੀ ਘਰੇ ਠੀਕ ਹੈ ਹਾਂ ਉਹ ਡੈਡੀ ਤੋਂ ਡੈਡੀ ਹੁਣੀ ਪਾਰਕ ਗਏ ਆ ਆ ਜਾਣਗੇ ਘਰ ਆਉਂਦੀਆਂ ਗੱਲ ਛਿੱਤਰ ਦੱਸ ਦੇਣਗੇ ਹੁਣ ਉਹਨਾਂ ਦਾ ਸਹਿਯੋਗ ਬਹੁਤ ਆ ਹੁਣ ਮੈਂ ਨਹੀਂ ਘਰੇ ਉਹ ਤਾਰ ਕੇ ਅੰਦਰ ਵਾੜ ਦੇ ਉਹਨਾਂ ਨੂੰ ਉਹਨਾਂ ਨੂੰ ਕਹਿੰਦਾ ਡੈਡੀ ਆਹ ਕੱਢ ਦਿਓ ਆਹ ਤਾੜ ਦਿਓ ਇੱਧਰ ਤਾੜ ਦਿਓ ਉੱਧਰ ਤਾੜ ਦਿਓ ਤਾਂ ਉਹਨਾਂ ਨੇ ਬਦਾਮ ਪਾਉਣੇ ਆ ਉਹ ਸਾਰਾ ਕੁਛ ਉਹੀ ਕਰਦੇ ਆ ਡੈਡੀ ਹੁਣੀ ਆਏ ਨਹੀਂ ਸੀ ਵਾਈਬ ਕਰਦੀ ਰਹੀ ਆ ਸਾਰਾ ਕੁਛ ਬੱਚਿਆਂ ਨੇ ਫੋਟੋ ਖਿੱਚ ਕੇ ਪਾ ਲੈਣੀ ਪਾਪਾ ਆਹ ਬਹਿ ਗਿਆ साफ सुथरी बाजी हो कबूतर ना करे किसी ना धक्का ना हो जाए ਪਰਸਨਲ ਕਿਸੇ ਨਾਲ ਕੋਈ ਬੋਲਚਾਲ ਹੈਗੀ ਆ ਉਹ ਇੱਕ ਵੱਖਰੀ ਚੀਜ਼ ਆ ਜਾਂਦੀ ਆ ਪਰ ਕਬੂਤਰ ਦਾ ਜਿਹੜਾ ਧੱਕਾ ਹੁੰਦਾ ਨਾ ਉਹ ਬੜਾ ਦੁੱਖ ਲਾਇਆ ਕੋਈ ਧੱਕਾ ਜਿਹੜਾ ਨਾ ਜਿਹਨੂੰ ਪਿਆਰ ਉਹ ਧੱਕਾ ਨਹੀਂ ਕਰਦਾ ਕਬੂਤਰ ਨਾ ਕਦੇ ਵੀ ਹੋਣਾ ਵੀ ਨਹੀਂ ਚਾਹੀਦਾਗਾ ਨਾ ਉਹਨੂੰ ਇੱਥੇ ਹੁਣ ਇੰਨਾ ਸ਼ੌਂਕ ਆ ਕੰਮ ਕਰਕੇ ਉਹਨੇ ਥੱਕੀ ਜਾਂਦਾ ਜਾ ਕੇ ਇੱਥੇ ਫਿਰਦੇ ਰਹੀਦਾ ਸਭ ਕੁਝ ਭੁੱਲ ਜਾਈਦਾ ਕੀ ਹੈ ਨਾ ਇੰਨਾ ਪਿੱਛੇ ਲੜਿਓ ਕਿਸੇ ਨਾਲ ਕੋਈ ਚੰਗੀ ਗੱਲ ਨਹੀਂ ਤੇ ਦੋਸਤੋ ਅੱਗੇ ਗੱਲਾਂ ਥੋੜੀਆਂ ਬਹੁਤ ਹੋਰ ਵੀ ਕਰਾਂਗੇ ਨਾਲ ਦੀ ਨਾਲ ਮੈਂ ਚਾਹੁੰਦਾ ਹੁਣ ਥੋੜੇ ਜੇ ਕਬੂਤਰਾਂ ਨੂੰ ਨੇੜੇ ਕਿਉਂਕਿ ਜਿਹੜੇ ਖਾਸ ਕਰਕੇ ਤੁਸੀਂ ਯੂਟਿਊਬ ਤੇ ਸਾਡੀਆਂ ਵੀਡੀਓ ਦੇਖਦੇ ਨਾ ਤੁਸੀਂ ਕਹਿੰਦਾ ਕਬੂਤਰਾਂ ਦੇ ਨੇੜੇ ਖੰਭ ਦਿਖਾਓ ਯਾਰ ਚੁੰਝ ਦਿਖਾਓ ਯਾਰ ਅੱਖ ਕਿਹੜੀ ਆ ਪੈਰ ਕਿੱਦਾਂ ਦੇ ਆ ਤੇ ਕਿਹੜੀ ਨਸਲ ਆ ਇਸ ਮੁਲਕ ਕੈਨੇਡਾ ਦੇ ਵਿੱਚ ਕਿਹੜੀਆਂ ਕਿਹੜੀਆਂ ਨਸਲਾਂ ਲਿਆਂਦੀਆਂ ਕੀ ਉਹ ਬਿੱਕਰ ਬਾਈ ਵਾਲੇ ਕਬੂਤਰ ਆ ਜਾਂ ਫਿਰ ਕਿਹੜੀਆਂ ਨਸਲਾਂ ਹੈਗੀਆਂ ਉਹ ਸੁੱਖੇ ਗਰੇਵਾਲ ਨਾਲ ਗੱਲਬਾਤ ਕਰਾਂਗੇ ਕੈਮਰੇ 'ਤੇ ਮੈਂ ਆਉਣਾ ਅਤੇ ਸੁੱਖੇ ਬਾਈ ਹੁਣ ਤੁਸੀਂ ਇੱਦਾਂ ਕਰੋ ਕਿ ਆਪਾਂ ਵਨ ਬਾਈ ਵਨ ਕਰਕੇ ਨਾ ਕੱਢ ਕੇ ਕੋਈ ਕਬੂਤਰ ਨਸਲ ਕੋਈ ਵੀ ਹਾਂਜੀ ਆਹ ਆਪਣੇ ਵੱਡੇ ਕਬੂਤਰ ਆ ਠੀਕ ਹੈ ਵੱਡੇ ਮਤਲਬ ਜਿਹੜੇ ਸ਼ੁਰੂ ਦੇ ਵਿੱਚ ਜਿਹੜੇ ਆਏ ਸੀ ਜਿਹੜੇ ਸ਼ੁਰੂ 'ਚ ਆਏ ਸੀ ਕੁਛ ਉਹਨਾਂ 'ਚ ਕੁਛ ਉਹਨਾਂ ਦੇ ਬੱਚੇ ਆ ਜੀ ਸਭ ਤੋਂ ਪਹਿਲਾਂ ਜੀ ਆਹ ਕਬੂਤਰ ਦਿਖਾਉਂਦੇ ਆ ਜੀ ਸੋ ਇਹਨੂੰ ਇਹਨੂੰ ਬੰਦ ਕਰ ਲਓ ਤੁਸੀਂ ਉਦਾਂ ਨੇੜੇ ਆ ਜਾਓ ਬਾਈ ਜੀ ਤੁਸੀਂ ਵੀ ਆ ਜਾਓ ਨੇੜੇ ਅਮਨ ਨੇੜੇ ਆ ਜਾ ਕਰੇ ਹਾਂ ਇਹਨੂੰ ਬੰਦ ਕਰ ਲਓ ਆਪਣੇ ਪੁੰਨੂ ਵਾਲੇ ਕਬੂਤਰਾਂ 'ਚੋਂ ਆਏ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆ ਗਏ ਬਾਈ ਜੀ ਜੀ ਇਹਦੀ ਅੱਖ ਦਿਖਾਇਓ ਮਾੜੀ ਜੀ ਪਹਿਲਾਂ ਹਾਂ ਠੀਕ ਹੈ ਉੱਪਰੋਂ ਜੀ ਸਾਡੇ ਬਾਈ ਇਹ ਸਿਰ ਤੇ ਆ ਲੌਂਗ ਕੱਢਦੇ ਆਏ ਠੀਕ ਹੋ ਗਿਆ बहुत उड्या गेड़े मुंडा तरसेम अपने लंबी नहीं लंबी नहीं है ताकतपुरे का मुंडा ठीक है मैं कम से ट्रक ते मैं कहा यार तीन कबूतर कढ़िया पानी दे के हाँ। उन्हें लेट हो गया कढ़ के 12 बजे हाँ। रात नूं बैठे ही नहीं ते मुड़ के कई दिनों बाद मुड़ के घरे आया है लगड़ लै गई ਫਿਰ ਜੱਗੂ ਬਾਈ ਯਾਰ ਕੀ ਥੋੜਾ ਲੇਟ ਹੋ ਗਿਆ ਰਿੰਗ ਦਿਖਾ ਸਕਦੇ ਹੋ ਹਾਂਜੀ ਗੁਰਜੀਤ ਦੀ ਰਿੰਗ ਆ ਦੇ ਗੁਰਜੀਤ ਵੀ ਯਾਰ ਕਰੂ ਅੱਛਾ ਇੱਕ ਗੱਲ ਆ ਹਾਂਜੀ ਜਿਹੜਾ ਗੁਰਜੀਤ ਆ ਗੁਰਜੀਤ ਅੱਜ ਕੱਲ ਮੇਰਾ ਉਸਤਾਦ ਆ ਮੇਰਾ ਪਹਿਲਾ ਉਸਤਾਦ ਗੁਰਜੀਤ ਆ ਹਾਂਜੀ ਹਾਂਜੀ ਲੱਗੇ ਜੀ ਤੇ ਪਹਿਲਾ ਉਸਤਾਦ ਬਣਾਇਆ ਮੈਂ 40 ਸਾਲ ਦੇ ਵਿੱਚ ਤੁਸੀਂ ਮੇਰੇ ਵਰਗੇ ਹੋ ਮੈਂ ਕੋਈ ਉਸਤਾਦ ਨਹੀਂ ਸ਼ੌਕ ਆ ਪਤਾ ਨਹੀਂ ਕਬੂਤਰ ਆਪਦੇ ਦਿਖਾਉਣੇ ਬੜੇ ਮੁਸ਼ਕਲ ਹੋ ਜਾਂਦੇ ਕਈ ਵਾਰ ਤਾਂ ਆ ਮੈਂ ਇਹਦੇ ਨਾਲ ਕਬੂਤਰੀ ਲਾਈ ਸੀ ਮੇਰੇ ਘਰ ਦੀ ਸੀਗੀ ਜੀ ਇਹ ਮੇਰੇ ਇੰਡੀਆ ਵਾਲੇ ਵਿੱਚੋਂ ਨਿਕਲੀ ਸੀ ਜੱਗੂ ਵਾਲਿਆਂ ਦਾ ਮੈਸੇਜ ਠੀਕ ਹੈ ਇਹ ਮੈਂ ਪਿਛਲੇ ਸਾਲ ਡੂਟਨ ਬਾਜੀ ਛੱਡੀ ਸੀ ਦੁਸਰ ਦੀ ਜਦੋਂ ਧਰਮੰਤ ਫੋੜ ਜਿੱਤਦਾ ਤੇ ਕਬੂਤਰੀ ਮੇਰੇ ਹੱਥ ਫੜੀ ਨਹੀਂ ਗਈ ਠੀਕ ਹੈ ਇਹ ਆਪਣੇ ਆਪ ਉੱਡ ਕੇ ਦੂਜੇ ਦਿਨ 4:30 ਵਜੇ ਤੇ ਬੈਠੀ ਉਹ ਵੀ ਗਰਾਊਂਡ 'ਚ ਬਹਿ ਗਈ ਜਾ ਕੇ ਮੈਂ ਹੱਥ ਨਾਲ ਚੱਕ ਲਈ ਆਪਣੇ ਆਪ ਉੱਡੀ ਸੀਗੀ ਵਿੱਚ ਸ਼ਾਮਲ ਰਹੀ ਇਹ 5ਵੇਂ ਨੰਬਰ 'ਤੇ ਬੈਠੀ ਸੀ ਵੈਰੀ ਗੁੱਡ ਯਾਰ ਹਾਂਜੀ 4 ਨੰਬਰ ਬਿਨਾਂ ਸਾਂਭਣ ਤੋਂ ਬਿਨਾਂ ਸਾਂਭਣ ਤੋਂ ਦੂਜੇ ਦਿਨ ਆਪਣੇ ਆਪ ਉੱਡ ਖੜੀ ਸੀ ਤੇ ਗਰਾਊਂਡ 'ਚ ਡੈਕ ਪਈ ਸੀ ਉੱਥੋਂ ਮੈਂ ਆਈ ਚੱਕ ਲਿਆ ਇਹਦਾ ਤੇ ਮੈਂ ਉਹ ਗੁਰਜੀਤ ਵਾਲੇ ਦਾ ਬੱਚਾ ਜੱਗੂ ਬਾਈ ਨੂੰ ਦਿੱਤਾ ਸੀ ਜਿਹੜਾ ਜੀਪ ਜਿੱਤਿਆ ਉਹ ਵੈਰੀ ਗੁੱਡ ਕੱਲਾ ਜਿੱਤਿਆ ਕੱਲਾ ਜਿੱਤਿਆ ਇਹਦਾ ਤੇ ਉਹਦਾ ਗੁਰਜੀਤ ਵਾਲੇ ਦਾ ਬੱਚਾ ਗੁਰਜੀਤ ਵਾਲੇ ਦਾ ਹਾਂਜੀ ਉਹ ਮੈਂ ਜੱਗੂ ਬਾਈ ਨੂੰ ਦਿੱਤਾ ਸੀ ਉਹਨਾਂ ਨੇ ਉੱਥੇ ਪਾਲਿਆ ਉਹਨਾਂ ਨੇ ਡਾਇਆ ਤੇ ਜਾਨੀ ਮੈਂ ਤਾਂ ਬੱਚਾ ਦੇਤਾ ਸੀ ਉਹਨਾਂ ਨੂੰ ਤੇ ਧਰਮੰਤ ਨੇ ਸਾਂਭਿਆ ਸੀ ਉਹ ਬਹੁਤ ਸੋਹਣਾ ਕਬੂਤਰ ਕੱਲਾ ਰਿਹਾ ਇਹਦੇ ਮੜੇ ਪੰਜਾ ਖੋਲ ਕੇ ਦਿਖਾਓਗੇ ਦੂਜੇ ਫਰਜੀ ਤੇ ਪੰਜੀ
क्योंकि ना यार मैं सारे बंदे ये कहते हैं पंजे दिखाओ पता नहीं की होंगे मैं तो डाक ही देखता जी कि केड़ा कि उड गया की उडया ये जानी एक बाजी होर भी जीता जी एवरेट हुई जी ठीक है यह छे बजे बहन आ गया बहन लग्या जिम्मे उपर कोठे ते जमा इन्ने पैर कड गए कहने बह गया नहीं कहने पैर नहीं लाए छे बजे तो बाद उदू मुड़ के रात नूं उपर रहा वेरी गुड यार ठीक है अगले ये जग्गू बाई दे घरों आया सब तो पहला बच्चा जी ठीक है हाँ ओदी रेंगा किहड़े साल दी है जामनी पैर मैं लै जा पूरी जराब ए रिंग बनी पई सी मेथो मौज वड्डी हो गई सी अपने रत्तियां चो ही ठीक है ठीक है हाँ भी इंडिया तो आया सीधा जी जी ये शाह आखे सुने होंगे विकर वाले तुसी जेड़े उन्होंने घर दी ब्रीड ही है बहुत ज्यादा मतलब हाँ जी नाम कहने बाई दा बाई दा बनाया है इन्हें हाँ। कबूतर दा है ना हाँ जी हाँ ये भी मौज कट जन्दे नाड़ नाड़ी मौज जी ठीक है ਇਹ ਤੁਹਾਨੂੰ ਪਤਾ ਇਹ ਜਿਹੜਾ ਪੱਲਾ ਖੋਲ ਕੇ ਕਿਉਂਕਿ ਜਦੋਂ ਮੈਂ ਵੀਡੀਓ ਬਣਾਉਣਾ ਸਾਰੇ ਕਹਿੰਦੇ ਆ ਕਿ ਯਾਰ ਪੱਲਾ ਖੋਲ ਕੇ ਜ਼ਰੂਰ ਦਿਖਾਓ ਪੱਲਾ ਜੀ ਇੱਕ ਤਾਂ ਦੇਖੋ ਜਿਵੇਂ ਆਹ ਫਰ ਦੇਖਦੇ ਆ ਜਿਵੇਂ ਇੱਕ ਦੂਜੇ ਦੇ ਉੱਤੇ ਨਹੀਂ ਚੜੇ ਹੋਏ ਜੇ ਫਰ ਮਾਰਦੇ ਨੇ ਹਵਾ ਨਹੀਂ ਕਰਾਸ ਹੁੰਦੀ ਤੇ ਬਾਕੀ ਊਂ ਦੇਖ ਲੈਂਦੇ ਜਾਣੀ ਆਪਾਂ ਤਾਂ ਥੋੜਾ ਜਿਹਾ ਡਾ ਕੇ ਵਿਸ਼ਵਾਸ ਕਰਦੇ ਆ ਜਿਹੜਾ ਉੱਡ ਗਿਆ ਪਰ ਇਹ ਆਪਾਂ ਡਾਏ ਵੀ ਨਹੀਂ ਬਿਲਕੁਲ ਇਹਨਾਂ ਦੇ ਬੱਚੇ ਕਢਾਏ ਇਹਨਾਂ ਦੇ ਬੱਚੇ ਬੱਚੇ ਛੱਡੇ ਇਹਨਾਂ ਦੇ ਬਾਜੀ ਠੀਕ ਹੋ ਗਿਆ ਠੀਕ ਹੋ ਗਿਆ ਤੇ ਆ ਵੀ ਆਪਾਂ ਨੂੰ ਜੱਗੂ ਬਾਈ ਨੇ ਦਿੱਤੀ ਇਹ ਇਹ ਬਾਜੀ ਜਿੱਤੀ ਸੀਗੀ ਆਪਣੇ ਕੈਲਡਨ ਬੱਚਾ ਪਹਿਲਾਂ 19 ਚ ਜਦੋਂ ਪਤਾ ਮੇਰਾ ਖਿਆਲ ਲੌਕਡਾਊਨ ਆ ਇਹ ਉਹਨਾਂ ਚੋਂ ਇਹਦੀ ਵੀ ਅੱਖ ਇਹ ਬਰਥਡੇ ਆ ਥੋੜੇ ਜਿਹੇ ਟੀਰ ਪਾ ਜਾਂਦੇ ਆ ਇਹਦੇ ਹੁਣ ਮੈਂ ਬੱਚੇ ਡਾਉਂਦਾ ਇਹ ਉਦੋਂ ਮੈਨੂੰ ਉਹਨਾਂ ਨੇ ਦਿੱਤਾ ਜਿੱਤੇ ਤੋਂ ਬਾਅਦ ਹੀ ਦਿੱਤੀ ਸੀਗੀ ਬਹੁਤ ਸੋਹਣੀ ਆ ਰੱਤੇ ਜੀ ਜਿਹੜੇ ਮਸ਼ਹੂਰ ਹੋਏ ਵਿਕਰ ਦੇ ਇਹ ਵੀ ਓਰੀਜਨਲ ਆਇਆ ਹੋਇਆ ਹਾਂਜੀ ਇਹ ਵੀ ਇਹਨਾਂ ਦੇ ਜਾਣੀ ਪੋੜ ਜਿੱਤਿਆ ਸੀ ਮਾਂ ਪਿਓ ਨੇ ਇਹਨੂੰ ਇਹਦੀ ਅੱਖ ਕੱਲੀ ਫੜੇ ਚੋਂ ਅੱਖ ਦੇਖਿਓ ਜੀ ਇਹਦੀ ਇਹ ਡਾਏ ਬਾਈ ਫਿਰ ਹਾਂਜੀ ਇਹ ਡਾਏ ਹੋਏ ਇਹਦੇ ਬੱਚੇ ਡਾਏ ਆ ਮੈਂ ਮਤਲਬ ਇਹ ਆਪ ਤਾਂ ਨਹੀਂ ਡਾਇਆ ਨਹੀਂ ਇਹ ਨਹੀਂ ਡਾਏ ਇਹ ਨਹੀਂ ਡਾਏ ਗਏ ਹਨਾ ਬੰਦ ਕਰਦੇ ਠੀਕ ਹੈ ਸੋ ਇੱਥੋਂ ਆਪਾਂ ਸਾਰੇ ਕਬੂਤਰ ਦਿਖਾਤੇ ਤੇ ਮੈਂ ਲਾਲੀ ਨੂੰ ਕਹੂੰਗਾ ਇੱਕ ਵਾਰੀ ਕੈਮਰਾ ਫੜਿਓ ਤੇ ਕੁਛ ਦੋਸਤੋ ਘਰੇ ਇਹਨਾਂ ਦੇ ਦੋਸਤ ਆ ਗਏ ਉਹਨਾਂ ਨਾਲ ਵੱਖਰੀ ਇੰਟਰਵਿਊ ਕਰਨੀ ਹੈ ਇੱਕ ਵਾਰੀ ਮੈਂ ਜ਼ਰੂਰ ਕਹੂੰਗਾ ਕਿ ਜਿਹੜੇ ਮਹਿਮਾਨ ਆਏ ਹੋਏ ਆ ਕਬੂਤਰਾਂ ਦਾ ਸ਼ੌਂਕ ਰੱਖਦੇ ਆ ਅਤੇ ਮੈਂ ਕਹਿੰਦਾ ਉਹਨਾਂ ਦੁਨੀਆ ਭਰ ਦੇ ਵਿੱਚ ਮੈਂ ਜਿੱਥੇ ਮਰਜ਼ੀ ਚਲਾ ਜਾਵਾਂ ਜਿਹੜੇ ਮਰਜ਼ੀ ਕੰਟਰੀ 'ਚ ਚਲਾ ਜਾਵਾਂ ਸ਼ਾਇਦ ਮੇਰੇ ਰਿਸ਼ਤੇਦਾਰ ਲੇਟ ਹੋ ਜਾਣ ਪਰ ਜਿਹੜੇ ਕਬੂਤਰਬਾਜ ਹੁੰਦੇ ਨੇ ਕਦੇ ਵੀ ਲੇਟ ਨਹੀਂ ਹੁੰਦੇ ਸੋ ਸੁੱਖੇ ਗਰੇਵਾਲ ਸਾਹਿਬ ਦੇ ਦੋਸਤ ਆਏ ਹੋਏ ਆ ਵਨ ਬਾਈ ਵਨ ਕੇ ਆ ਜਾਓ ਅਤੇ ਫਿਰ ਡੈਡੀ ਜੀ ਹਾਂ ਅਤੇ ਉਹਨਾਂ ਨਾਲ ਗੱਲਬਾਤ ਕਰਾ ਦਾਂਗੇ ਕਹਿੰਦੇ ਕਿ ਜਿਹੜੇ ਪਹਿਲਾਂ ਬਾਪੂ ਕਹਿੰਦਾ ਹੁੰਦਾ ਸੀਗਾ ਵੀ ਘਰੇ ਕਬੂਤਰ ਛਤਰੀ ਨਹੀਂ ਲਾਉਣੀ ਚੱਲ ਰੱਖਣ ਦੀ ਇਜਾਜ਼ਤ ਦਿੱਤੀ ਸੀਗੀ ਅਤੇ ਅੱਜ ਬਾਪੂ ਕਹਿੰਦਾ ਯਾਰ ਇਹਨਾਂ ਬੈਠ ਗਏ ਆ ਪਾਣੀ ਕਿਹੜਾ ਦੇਣਾ ਮੈਂ ਉੱਲਾ ਮਾਰ ਦੇਣਾ ਉਹ ਵੀ ਗੱਲਬਾਤ ਕਰਾਵਾਂਗੇ ਵੀਰੇ ਕੀ ਹਾਲ ਚਾਲ ਨੇ ਤੁਹਾਡੇ ਠੀਕ ਠਾਕ ਹੋ ਠੀਕ ਹੋ ਆਪਣਾ ਨਾਮ ਵੀ ਹਰਮਨ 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 ਕੀ ਹਾਲ ਚਾਲ ਨੇ ਠੀਕ ਹੋ
ਪੂਰਾ ਅੱਜ ਲੱਗਦਾ ਵੀ ਇੰਟਰਵਿਊ ਕਰਨੀ ਸੀ ਜੀਜਾ ਕਰਦਾ ਸੀ ਵੀ ਛੇਤੀ ਛੇਤੀ ਚੱਲ ਗਏ ਲੇਟ ਹੋ ਗਏ ਪਰ ਸੁੱਖਾ ਕਹਿੰਦਾ 10 ਵਜੇ ਦਾ ਟਾਈਮ ਦਿੱਤਾ ਸੀਗਾ ਬਸ ਜੀ ਘਰ ਦੇ ਕੰਮ ਵੀ ਨਾਲ ਕਰਨੇ ਪੈਂਦੇ ਆ ਹਾਂ ਮਜਬੂਰੀ ਜ਼ਰੂਰੀ ਆ ਠੀਕ ਹੈ ਸੋ ਆਪਾਂ ਤੁਹਾਡੀ ਵੱਖਰੀ ਇੰਟਰਵਿਊ ਕਰਨੀ ਬਾਈ ਜੀ ਕੀ ਹਾਲ ਚਾਲ ਨੇ ਤੁਹਾਡੇ ਕੀ ਹਾਲ ਚਾਲ ਠੀਕ ਹੋ ਤੁਹਾਡਾ ਨਾਮ ਵੀ ਬਲਜਿੰਦਰ ਸਿੰਘ ਇਹ ਆਪਣੇ ਨਾਲ ਹੀ ਡਾਉਂਦਾ ਮੁੰਡਾ ਅੱਜ ਦਾ ਬੇਸਮੈਂਟ 'ਚ ਰਹਿੰਦਾ ਮੁੰਡਾ ਸਿੱਧੂ ਉਹਦੇ ਘਰੇ ਉੱਥੇ ਵੀ ਰੱਖਿਆ ਪਰ ਇੱਥੇ ਮੇਰੇ ਕੋਲ ਆ ਕੇ ਵਾਧੇ ਡਾਲ ਲੈਂਦਾ ਬਸ ਘਬਰਾਉਣਾ ਨਹੀਂਗਾ ਬਹੁਤ ਜਲਦੀ ਜਿਹੜਾ ਪਰਮਾਤਮਾ ਨੇ ਨਾ ਜਿਹੜੇ ਇਹਨਾਂ ਕਰਕੇ ਸ਼ਾਇਦ ਤੁਸੀਂ ਬਹੁਤ ਜਲਦੀ ਆਪਣਾ ਘਰ ਵੀ ਲਓਗੇ ਆਪਣੇ ਘਰੇ ਵੀ ਹੋਵੋਗੇ ਅਤੇ ਕਬੂਤਰ ਵੀ ਉਡਾਓਗੇ ਅਤੇ ਅੰਕਲ ਜੀ ਤੁਸੀਂ ਵੀ ਨੇੜੇ ਆ ਜਾਓ ਤੁਹਾਡੇ ਨਾਲ ਗੱਲ ਕਰਨੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਠੀਕ ਹੋ ਜੀ ਕੀ ਹਾਲ ਚਾਲ ਹੈ ਸੋ ਇਹ ਆ ਜੀ ਸੁੱਖਾ ਅਗਰੇਵਾਲ ਦੇ ਫਾਦਰ ਸਾਹਿਬ ਸਰ ਜਿਹੜੇ ਕਹਿੰਦੇ ਸੀਗੇ ਸੁੱਖਿਆ ਘਰੇ ਕਬੂਤਰ ਨਹੀਂ ਰੱਖਣ ਦੇਣੇਗੇ ਛਤਰੀ ਨਹੀਂ ਲਾਉਣੀ ਮੰਨੇ ਸੀ ਕੀ ਹਾਲ ਚਾਲ ਨੇ ਅੰਕਲ ਠੀਕ ਹੋ ਕਿੱਦਾਂ ਲੱਗਦਾ ਬਹੁਤ ਵਧੀਆ ਚੰਗਾ ਲੱਗਦਾ ਕਬੂਤਰ ਰੱਖ ਲਏ ਘਰੇ ਕਿੱਦਾਂ ਜਾਂਚਦੇ ਸੀ ਛੇਤਰ ਪਰੇਡ ਕਰੋ ਇਹਨਾਂ ਦੇ ਕਬੂਤਰ ਚੰਗੇ ਨਹੀਂ ਹੁੰਦੇ ਕਬੂਤਰ ਆ ਇਹ ਵਾਧਾ ਮੰਗਦੇ ਆ ਬਈ ਇਹ ਕਈ ਲੋਕ ਕਹਿੰਦੇ ਇਹ ਅਜਾੜਾ ਮੰਗਦੇ ਆ ਨਹੀਂ ਉਹ ਕਹਿੰਦਾ ਵਾਧਾ ਮੰਗਦੇ ਆ ਕਹਿੰਦਾ ਆਪਾਂ ਰੱਖਣਾ ਇਹ ਠੀਕ ਹੈ ਤੇ ਮੈਂ ਕਿਹਾ ਰੱਖ ਲਾ ਇਹਦਾ ਵੱਡਾ ਭਰਾ ਹਰਦੀਪ ਗਰੇਵਾਲ ਸੀ ਉਹ ਛੋਟਾ ਸੀਗਾ ਤੇ ਉਹਨੂੰ ਮੈਂ ਕਹਿਤਾ ਵੀ ਇਹ ਜਿਹੜਾ ਕਬੂਤਰ ਰੱਖ ਆ ਗਿਆ ਪੂਰਾ ਨਾਮ ਮੇਰਾ ਨਾਮ ਭੁਪਿੰਦਰ ਸਿੰਘ ਨੰਬਰਦਾਰ ਗਰੇਵਾਲਾ ਜੀ ਭੁਪਿੰਦਰ ਸਿੰਘ ਅੰਕਲ ਜੀ ਚਲੋ ਤੁਹਾਡੀ ਉਮਰ ਪਰਮਾਤਮਾ ਬਹੁਤ ਲੰਮੀ ਕਰੇ ਮੈਨੂੰ ਲੱਗਦਾ ਇਸ ਟਾਈਮ ਤੁਹਾਡੀ ਉਮਰ ਤਕਰੀਬਨ 60 ਨੂੰ ਟੱਚ ਕਰਦੇ ਹੋਗੇ 60 ਸਾਲ ਹੋ ਗਏ 60 ਸਾਲ ਹੋ ਗਏ ਹੈ ਨਾ ਅਤੇ ਇਹ ਕਬੂਤਰ ਰੱਖ ਕੇ ਕਿਉਂਕਿ ਮੈਨੂੰ ਵੀ ਘਰ ਦੇ ਰੱਖਣ ਨਹੀਂ ਦਿੰਦੇ ਸੀ ਹੈ ਨਾ ਇਹ ਅਜਾੜ ਪਾਲਦੇ ਆ ਜੀ ਇਹਦੇ ਨਾਲ ਤਾਂ ਪੜ੍ਹਨਾ ਨਹੀਂ ਜਵਾਕਾਂ ਨੇ ਇਹਨਾਂ ਤਾਂ ਵਿਆਹ ਨਹੀਂ ਹੋਣੇ ਜੀ ਤੁਹਾਡੀ ਉਮਰ 'ਚ ਜਦੋਂ ਦੇ ਗਰੇਵਾਲ ਇਹਨਾਂ ਨੇ ਸੁੱਖੇ ਹੋਣਾ ਨਹੀਂ ਜਾਂ ਵੱਡੇ ਬ੍ਰਦਰ ਨੇ ਕਬੂਤਰ ਲੱਗਿਆ ਕੋਈ ਇਹੋ ਜਿਹੀ ਤੁਹਾਨੂੰ ਲੱਗਾ ਕਿ ਇਹਨਾਂ ਕਰਕੇ ਸਾਡਾ ਨੁਕਸਾਨ ਹੋਇਆ ਕੋਈ ਨੁਕਸਾਨ ਵੀ ਵਾਧਾ ਹੀ ਵਾਧਾ ਹੋਇਆ ਉੱਥੇ ਵੀ ਵਾਧਾ ਹੋਇਆ ਇੱਥੇ ਵੀ ਵਾਧਾ ਹੋਇਆ ਹੈ ਨਾ ਉੱਥੇ ਬਹੁਤ ਵਾਧਾ ਹੋਇਆ ਪੜ੍ਹੇ ਵੀ ਇਹ ਵਿਆਹ ਵੀ ਸਾਰੇ ਗਏ ਨੁਕਸਾਨ ਹੋਜੂਗਾ ਅੰਕਲ ਜੀ ਗਵਾਹ ਖੜੇ ਆ ਜੀ 68 ਸਾਲ ਦੀ ਉਮਰ ਆ ਤੇ ਤਕਰੀਬਨ ਮੈਨੂੰ ਲੱਗਦਾ ਜੇ ਮੈਂ ਗਲਤ ਨਹੀਂ ਸੁੱਖੇ ਉਹਨਾਂ ਨੂੰ 15-20 ਸਾਲ ਤਾਂ ਹੋ ਗਏ ਉਹਨੇ ਰੱਖਿਆ ਨੂੰ ਜੀ ਈਵਨ ਕਿ ਤੁਹਾਡਾ ਮੈਨੂੰ ਲੱਗਦਾ ਜਿਹੜੇ ਕਬੂਤਰਾਂ ਵਾਲੇ ਆ ਸੁੱਖੇ ਨੂੰ ਜਾਣਦੇ ਹੋਣੇ ਉਹ ਤੁਹਾਡਾ ਸਤਿਕਾਰ ਵੀ ਜ਼ਿਆਦਾ ਕਰਦੇ ਹੋਣੇ ਰਿਸ਼ਤੇਦਾਰ ਮੈਂ ਕਹਿੰਦਾ ਉਹਨਾਂ ਘਰ ਸਤਿਕਾਰ ਕਰਦੇ ਇਹ ਮੁੰਡੇ ਮੈਨੂੰ ਸਾਰਿਆਂ ਨੂੰ ਪਾ ਕੇ ਵਾਧਾ ਸਤਿਕਾਰ ਕਰਦੇ ਆ ਜਦੋਂ ਵੀ ਆਉਂਦੇ ਆ ਮੇਰੇ ਪੈਰੀਂ ਹੱਥ ਲਾ ਕੇ ਮਿਲਦੇ ਆ ਤੇ ਮੈਨੂੰ ਬਹੁਤ ਤੇ ਕੁਛ ਆਪਣੇ ਵੱਲੋਂ ਅੰਕਲ ਜੀ ਦੋ ਸ਼ਬਦ ਇਹ ਜਿਹੜੀ ਵੀਡੀਓ ਆ ਜਿਹੜੇ ਕਬੂਤਰਾਂ ਦਾ ਸ਼ੌਂਕ ਰੱਖਦੇ ਆ ਦੁਨੀਆ ਭਰ ਦੇ ਵਿੱਚ ਆਪਣੀ ਇਹ ਵੀਡੀਓ ਦੇਖਣੀ ਆ ਆਪਣੇ ਵੱਲੋਂ ਕੋਈ ਦੋ ਸ਼ਬਦ ਜਿਹੜੇ ਕਬੂਤਰ ਰੱਖੇ ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ ਆਪਣੇ ਵੱਲੋਂ ਵਧੀਆ ਸ਼ੌਂਕ ਆ ਵਧੀਆ ਇਹਨਾਂ ਨੂੰ ਕਰੋ ਉਹਨਾਂ ਦੀ ਪਰਵਰਿਸ਼ ਵਧੀਆ ਕਰੋ ਤੇ ਨਾਲ ਆਪਦਾ ਕੰਮ ਕਰੋ ਤੇ ਇਹ ਨਹੀਂ ਵੀ ਕਿੰਨਾ ਮਗਰ ਲੱਗ ਕੇ ਤੁਸੀਂ ਆਪਦਾ ਰੋਜੀ ਰੋਟੀ ਤੇ ਪਹਿਲਾਂ ਤੁਹਾਨੂੰ ਉਹ ਵੀ ਹੈ ਜਿਹੜਾ ਤੁਹਾਡਾ ਮਸਤ ਹੈਗਾ ਤੇ ਮਗਰ ਤੁਹਾਡਾ ਸ਼ੌਂਕ ਨਾਲ ਇਹਨੂੰ ਬਰਾਬਰ ਪਕਾ ਰੱਖੋ ਥੈਂਕ ਯੂ ਅੰਕਲ ਜੀ ਬਹੁਤ ਧੰਨਵਾਦ ਤੁਹਾਡਾ ਜੀ ਬਹੁਤ ਧੰਨਵਾਦ ਅਤੇ ਦੋਸਤੋ ਹੁਣ ਜਿਹੜੀ ਅਗਲੀ ਆ ਕੁਛ ਆ ਹੋਰ ਲਿਆਉਂਦੇ ਕਬੂਤਰ ਸੋ ਲਾਲੀ ਕੈਮਰਾ ਮੈਨੂੰ ਵੀ ਫੜਾਇਓ ਅੱਛਾ ਲੈ ਕੇ ਵੀ ਜਾਣੇ ਇਹ ਆਪਣੇ ਬਰਾੜੇ ਦਾ ਕਬੂਤਰ ਜੀ ਇਹ ਤਿੰਨੇ ਕਬੂਤਰ ਮੈਂ ਘਰੇ ਛੱਡੇ ਸੀ ਯਾਰ ਕੀ ਓਕੇ ਇਹ ਤਿੰਨੇ 15 ਘੰਟੇ 45 ਮਿੰਟ ਉੱਡੇ ਜੀ 15 ਘੰਟੇ 45 ਮਿੰਟ ਉੱਡੇ ਜਿਹੜੇ ਆਹ ਵਾਲੇ ਕਬੂਤਰ ਠੀਕ ਹੈ ਇਹਨਾਂ ਚੋਂ ਇੱਕ ਕਬੂਤਰ ਆਪਾਂ ਚੀਨਾ ਇਹ ਜੱਗੂ ਬਾਈ ਵਾਲਿਆਂ ਦੀ ਮੈਸ ਤੇ ਆਪਣੀ ਇੰਡੀ ਵਾਲਿਆਂ ਦੀ ਠੀਕ ਹੈ ਇਹ ਆਪਾਂ ਛੱਡਿਆ ਸੀ ਯਾਰ ਕੀ ਕਹਿੰਦੇ ਵੀ ਬਹੁਤ ਜ਼ਿਆਦਾ ਗਰਮੀ ਪਈ ਉਦਣੇ ਚਾਣੀ ਸੋਮਵਾਰ ਕੇ ਛੱਡਿਆ ਸੀ ਆਪਾਂ 20 ਘੰਟੇ ਚ ਕਹਿੰਦੇ ਬਾਜੀ ਕਰਾਉਣੀ ਆ ਵੀ ਗਰਮੀ ਜ਼ਿਆਦਾ ਦੇਖਦੇ ਆ ਵੀ ਅੱਜ ਪਤਾ ਲੱਗੂ ਵੀ ਗਰਮੀ ਚ ਠੀਕ ਹੈ ਇਹ ਆਪਣਾ ਜੀ 8:30 ਵਜੇ ਕੱਲਾ ਰਹਿ ਗਿਆ ਜੀ ਇਹ ਚੀਨੇ ਵਾਲਾ ਹਾਂਜੀ ਹਾਂਜੀ ਇਹ ਕੱਲਾ 8:30 ਵਜੇ ਰਹਿ ਗਿਆ ਅੱਛਾ ਮੈਂ ਕਹੂੰਗਾ ਹੁਣ ਥੋੜੇ ਜਿਹੇ ਕਬੂਤਰ ਉਹ ਜਿਹੜੇ ਉੱਡੇ ਆ ਇਸ ਸਾਲ ਜਾਂ ਹੋਰ ਕੋਈ ਕਬੂਤਰ ਇੱਕ ਇੱਕ ਕਰਕੇ ਜੇ ਉਹ ਦਿਖਾ ਸਕੋ ਤੇ ਨਾਲ ਤੁਸੀਂ ਵੀ ਬਾਈ ਕੋਈ ਗੱਲ ਕਰਨੀ ਇੱਕ ਬਾਈ ਤੂੰ ਅੱਗੇ ਆ ਜਾ ਮੈਂ ਕਹਿੰਦਾ ਤੇਰੀ ਇੰਟਰਵਿਊ ਆਪਾਂ ਇੱਥੇ ਕਰ ਲਈਏ ਬਾਈ ਹੁਣਾਂ ਨਾਲ ਅੱਗੇ ਹੋਰ ਗੱਲਾਂ ਕਰਾਂ ਤੁਸੀਂ ਅੱਗੇ ਆਓ ਮਾੜਾ ਜਾ ਅੱਗੇ ਆਓ ਆ ਜਾਓ ਕਰਾਂ ਨਹੀਂ ਇਹ ਨਾ ਆਪਣਾ ਬਾਈ ਮੈਂ ਦੂਜੇ ਦੀ ਗੱਲਬਾਤ ਅੱਛਾ ਲਾਈ ਵੀ ਪਾਉਣੇ ਆ ਅੱਛਾ ਇੱਕ ਨਾ ਬਾਈ ਆਪਣਾ ਲੰਬ ਵਾਲੀ ਵਾਲਾ ਪੁੱਟੋ ਸੋ ਉਹਦੀ ਮੈਂ ਇੰਟਰਵਿਊ ਕੀਤੀ ਸੀ ਤੇ ਉਹਦੇ ਨਾਲ ਲੱਭਾ ਬਾਈ ਹੁੰਦਾ ਸੀਗਾ ਉਹਦਾ ਸਾਥੀ ਸਹਿਯੋਗੀ ਤੇ ਮੈਨੂੰ ਲੱਗਦਾ ਤੂੰ ਵੀ ਬਾਈ ਇਦਾਂ ਸਹਿਯੋਗੀ ਲੱਗਦਾ ਹੈ ਨਾ ਸ਼ੌਂਕ ਬਹੁਤ ਆ ਚਲੋ ਆ ਜਾਓ ਫਿਰ ਇਧਰਲੇ ਪਾਸੇ ਆ ਜਾਓ ਤੇ ਕਬੂਤਰ ਦੀ ਆਪਾਂ ਇਕੱਲੇ ਇਕੱਲੇ ਕਬੂਤਰ ਥੋੜੇ ਜਿਹੇ ਹੋਰ ਦਿਖਾਉਣੇ ਆਪਾਂ ਹਾਂਜੀ ਇਹ ਆਪਣੇ ਸ਼ਾਹ ਅੱਖਿਆਂ ਚੋਂ ਆ ਬਰੜਾ ਤੇ ਗੁਰਜੀਤ ਨੇ ਕਬੂਤਰੀ ਭੇਜੀ ਸੀ ਬਰੜੀ ਮੈਂ ਤੁਹਾਨੂੰ ਦਿਖਾਉਂ ਉਹਨਾਂ ਦੀ ਮੈਸ ਆ ਇਹ ਆਪਾਂ ਪਹਿਲੀ ਬਾਜੀ ਛੱਡਿਆ ਸੀਗਾ ਐਤਕੀ 18 ਜੂਨ ਨੂੰ ਠੀਕ ਹੈ ਇਹ ਵੀ ਰਾਤ ਨੂੰ ਉੱਪਰ ਹੀ ਰਹਿ ਗਏ ਜਾਣੀ ਜਿੱਤਿਆ ਸੀ
ਉਤਰ ਤਾਂ ਹੋ ਗਈ ਸੀ ਕਈ ਵਾਰੀ ਅੱਖ ਨੇੜੇ ਦਿਖਾਈ ਇੱਧਰ ਜੀ ਬਿਲਕੁਲ ਹੀ ਅੱਖ ਜੀ ਡਿਫਰੈਂਟ ਆ ਨਾ ਹਾਂਜੀ ਇੱਧਰ ਗਾਲੀ ਆ ਜੀ ਇਹਨੇ ਦੋਨਾਂ 'ਚ ਟੀਰ ਪਾ ਜਾਣਾ ਦੋਨਾਂ 'ਚ ਟੀਰ ਜਾਊਗਾ ਹਾਂਜੀ ਇਹ 'ਚ ਵੀ ਟੀਰ ਜਾਊ ਇਹਦੀ ਮਾਂ ਦਿਖਾਊਂਗਾ ਮੈਂ ਤੁਹਾਨੂੰ ਠੀਕ ਹੈ ਇਹ ਜਿਹੜਾ ਪੂਰਾ ਗਰਮੀ ਦੇ ਵਿੱਚ ਉੱਡਿਆ ਹਾਂਜੀ ਇਹ ਉਹ ਆ ਗਰਮੀ 'ਚ ਉੱਡਿਆ ਜਿਹੜਾ ਇਹਨਾਂ ਦੀ ਬੈਕਗ੍ਰਾਉਂਡ ਕੁਛ ਪਤਾ ਇੰਡੀਆ ਤੋਂ ਕਿਹੜੀ ਨਸਲ ਹੋ ਸਕਦੀ ਹੈ ਇਹ ਜਮੀਤੇ ਨੇ ਗਲਿਆਂ 'ਚ ਮੈਸਾ ਜੀ ਠੀਕ ਹੈ ਇੱਥੇ ਆ ਕੇ ਜੱਗੂ ਵਾਲਿਆਂ 'ਚ ਪਾਈ ਆ ਉਹ ਪਤਾ ਨਹੀਂ ਮੈਨੂੰ ਕਿੱਥੋਂ ਆਏ ਇੰਡੀਆ ਦੀ ਜਿਹੜੀ ਮਤਲਬ ਹਾਂਜੀ ਉਹ ਹਾਂ ਹੈਗੀ ਹੈ ਜੀ ਠੀਕ ਹੋ ਗਿਆ ਇਹ ਐਂ ਕੱਛਾਂ ਦੀਆਂ ਦੋਨੇ ਰੰਗੀਆਂ ਸੀ ਹੁਣ ਝਾੜ ਪਏ ਵੀ ਆ ਨਾ ਹਾਂਜੀ ਝਾੜ ਪੈ ਗਿਆ ਹਾਂਜੀ ਇਹਨੂੰ ਡਾਵਾਂਗੇ ਅਗਲੀ ਵਾਰੀ ਫੇਰ ਡਾਵਾਂਗੇ ਜੀ ਇਹਨੂੰ ਠੀਕ ਹੋ ਗਿਆ ਠੀਕ ਹੋ ਗਿਆ ਪਿੰਜਰਾ ਲੈਂਦਾ ਨਾਲ ਪਿੰਜਰਾ ਆਪਾਂ ਆ ਲੈ ਜਾਣਾ ਜੀ ਅੱਛਾ ਇਹੀ ਪਿੰਜਰਾ ਲੈ ਕੇ ਜਾਣਾ ਮੋੜ ਕੇ ਮੋੜਦਾ ਮੇਰਾ ਮੁੰਡਾ ਹੀ ਨਹੀਂ ਉਸ ਨੂੰ ਲੈ ਗਿਆ ਅੱਛਾ ਇਹ ਵਾਲੀ ਜਿਹੜੀ ਕਬੂਤਰ ਇਹ ਆਪਾਂ ਜੀ ਕੱਲ ਘਰੇ ਵੀ ਛੱਡੀ ਸੀ ਬਾਜੀ ਅੱਛਾ ਕੱਲ ਆਪਣਾ ਇੱਕ ਕਬੂਤਰ ਘਰੋਂ ਜਾਂ ਤਾਂ ਲਗਣ ਦੇ ਸਿੱਟਦਾ ਜਾਂ ਪਤਾ ਨਹੀਂ ਅਸੀਂ ਅੰਦਰ ਬਹਿ ਗਏ ਚਾਹ ਪੀਣ ਲੱਗ ਗਏ ਸੀ ਤੇ ਉਹਨਾਂ ਚੋਂ ਆਹ ਦੋ ਬੱਚੇ ਸੀ ਰਾਤ ਇਹ 7:30 ਬਿਠਾਏ ਮੈਂ ਇਹ ਦੋਨੇ ਆਹ ਚਿੱਟੇ ਦੋਨੇ ਬੱਚੇ ਇਹ ਚਿੱਟਾ ਇੱਕ ਜਿਹੜਾ ਮਤਲਬ ਫਰਮਾ ਦੇ ਹਾਂ ਹਾਂ ਇਹ ਦੋਨੇ ਆਹ ਬੱਚੇ ਘਰ ਗਈ ਜੀਪ ਵਾਲੀ ਬਾਜੀ ਹੋਈ ਸੀ ਸੁੱਕੇ ਕੰਗ ਨੇ ਕਰਾਈ ਸੀ ਸਵੀਟ ਮਹਿਲਾ ਵਾਲੇ ਨੇ ਇਹ ਆਪਾਂ ਉੱਥੇ ਛੱਡਿਆ ਸੀਗਾ ਜੀ ਉੱਥੇ ਬੈਨਰ ਸੀਗਾ ਇਹਦੀ ਅੱਖ ਮਣੀ ਦਿਖਾਇਓ ਹਾਂਜੀ ਇਸ ਸਾਲ ਦਾ ਬੱਚਾ ਇਸ ਸਾਲ ਦਾ ਇਹ ਆਪਣਾ ਪਿਓਰ ਸਿੱਧਾ ਇੰਡੀਆ ਵਾਲਿਆਂ ਚੋਂ ਇਹ ਲੈ ਜਾਣਾ ਜੀ ਇਹ ਆਪਣੇ ਉਹ ਰੱਤੇ ਦਾ ਜਿਹੜਾ ਤੁਹਾਨੂੰ ਦੱਸਿਆ ਜੀ ਉਹਦਾ ਤੂੰ ਆਪਣੇ ਕਬੂਤਰ ਬਚਾ ਮੈਨੂੰ ਲੱਗਦਾ ਮੁੜ ਕੇ ਫੇਰੇ ਦੋ ਦੂਸਰਾ ਛੱਡਿਆ ਜੀ ਅੱਛਾ ਦੂਜੀ ਦੂਸਰ ਇੱਥੇ ਹੋਈ ਸੀਗੀ ਜਿੱਦਣੇ ਮੁੰਡਾ ਫੋੜ ਜਿੱਤਦਾ ਠੀਕ ਹੈ ਉਦਣੇ ਇਹ ਵੀ ਫੜਿਆ ਗਿਆ ਜੀ ਠੀਕ ਹੈ ਪਰ ਇਹਨੇ ਬਦਾਮ ਨਹੀਂ ਖਿੱਚੇ ਇਹ 1 ਵਜੇ ਬਹਿ ਗਏ 6ਵਾਂ ਠੀਕ ਹੈ ਤੇ ਉਦੋਂ ਅਗਲੀ ਦੂਸਰ ਫੇਰ ਚੜਦਾ ਜੀ ਉਦਣੇ ਰਾਤ ਨੂੰ ਫੇਰ ਨਹੀਂ ਬੈਠਿਆ ਇਹ ਜਾਣੀ ਦਿਨ ਤਾਂ ਜਾਣੀ ਦਿਨ ਦੂਨ ਤਾਂ ਵੀ ਬਹਿੰਦਾ ਇਹ ਬੈਠੇ ਕਬੂਤਰ ਇਹ ਸਾਰੀਆਂ ਫੀਮੇਲ ਆ ਸਾਰੀਆਂ ਇਹ ਵਿੱਚ ਫੀਮੇਲ ਨਾਲ ਵਿੱਚ ਨਵੇਂ ਬੱਚੇ ਵੀ ਆ ਮੈਂ ਅੱਜ ਕਰਨੇ ਇਹਨਾਂ ਨੂੰ ਅਲੱਗ ਅਲੱਗ ਕੁਛ ਕਹਿੰਦਾ ਤੁਹਾਡਾ ਆਏ ਨੀ ਰੋਕ ਲਿਆ ਆਪਾਂ ਮੁੰਡਾ ਹਾਂ ਬੱਚਿਆਂ ਨੂੰ ਪਿਓਰ ਕਰਨ ਨੂੰ ਇਸ ਤੋਂ ਬਾਅਦ ਆਪਾਂ ਅੰਦਰ ਇੱਕ ਹੋਰ ਜਿਹੜਾ ਹੈਗਾ ਉਹਦੇ ਵਿੱਚ ਚਲੀ ਜਾਂਦੀ ਆ ਇਹ ਬੱਚਿਆਂ ਵਾਲੇ ਆ ਜੀ ਪਹਿਲੀ ਵਾਰ ਦੇਖ ਲਿਆ ਬਹੁਤ ਘੱਟ ਨਿਕਲਦੇ ਆ ਜਿਹੜਾ ਕਾਲੇ ਵਾਲਾ ਕਾਲਾ ਜਿਹਾ ਛਿੰਬੜ ਜਿਹਾ ਕਾਲਾ ਜਿਹਾ ਇੱਕ ਡਾਰਕ ਜਿਹਾ ਜਿਹੜਾ ਹੈਗਾ ਨਾ ਇਹ ਵਾਲਾ ਹਾਂ ਇਹ ਇਹ ਦੱਸੋ ਕਿਹੜੇ ਬੱਚਿਆਂ ਨੇ ਕਿਹੜੇ ਨੇ ਕੱਢਿਆ ਇਹਦਾ ਰੰਗ ਮੇਲਾ ਖੁੱਡੇ ਛੋਡੇ ਇੱਕ ਹੀ ਹੈ ਇਹ ਇਹ ਜੀ ਆਪਣੇ ਇਹਨੂੰ ਹਰਮਨ ਨੂੰ ਪੰਨੂ ਨੂੰ ਦਿੱਤੇ ਜੱਗੂ ਬਾਈ ਨੇ ਜੋੜਾ ਉਹਨਾਂ ਦਾ ਗਾਹਾਂ ਮੈਂ ਬੱਚਾ ਲੈ ਕੇ ਆਇਆ ਨਸਲ ਨੂੰ ਇਹ ਠੀਕ ਹੈ ਇਹ ਮਿੱਕੀ ਗਾਮੀ ਵਾਲਿਆਂ ਦੇ ਕਹਿੰਦੇ ਸੀ ਉਹ ਠੀਕ ਹੈ ਤੇ ਇਹਦਾ ਭਾਈ ਇਹਨੇ ਬਾਜੀ ਛੱਡਿਆ ਸੀ ਯਾਰ ਕੀ ਠੀਕ ਹੈ ਤੇ ਜਾਣੀ ਪੂਰਾ ਵਧੀਆ ਉੱਡਿਆ ਸੀ ਤੇ ਫਿਰ ਮੈਂ ਨਸਲ ਨੂੰ ਲੈ ਆਂਦਾ ਇਹ ਬੱਚਾ ਹੀ ਲੈ ਕੇ ਆਂਦਾ ਹਾਂ ਜੀ ਕੋਸ਼ਿਸ਼ ਵਿੱਚ ਮੈਨੂੰ ਮੈਂ ਵੀ ਕਹਿ ਰਿਹਾ ਮੈਨੂੰ ਦਿਖ ਨਹੀਂ ਰਿਹਾ ਗਿਆ ਕਿਉਂਕਿ ਇਹਦੇ ਨਾਲ ਦਾ ਕੋਈ ਦਿਖਿਆ ਨਹੀਂ ਗਿਆ
ਮਿੱਕੀ ਵਾਲੇ ਕਬੂਤਰ ਬਹੁਤ ਤਕੜੇ ਹੋਏ ਹਾਂਜੀ ਬਹੁਤ ਤਕੜੇ ਕਬੂਤਰ ਹੋਏ ਮਿੱਕੀ ਵਾਲੇ ਨਾ ਇੱਕ ਵਾਰੀ ਮਾੜਾ ਜਿਹਾ ਆਪਾਂ ਇੱਧਰਲੇ ਕਬੂਤਰਾਂ ਦੀ ਵੀ ਝਾਤੀ ਮਰਾ ਦਈਏ ਡਰਦੇ ਤਾਂ ਨਹੀਂ ਗੇ ਨਹੀਂ ਡਰਦੇ ਨਹੀਂ ਕਈ ਵਾਰ ਮਤਲਬ ਆਪਾਂ ਖੋਲਦੇ ਖੋਲ ਸਕਦੇ ਹਾਂ ਕਿਤੇ ਉੱਡ ਨਾ ਜਾਂਦਾ ਸੀ ਕੋਈ ਨਹੀਂ ਗਿੱਜੇ ਹੋਏ ਇਹ 'ਚ ਆਪਣੇ ਉਹ ਰੱਤੀ ਵੀ ਬਾਜੀ ਛੱਡੀ ਹੋਈ ਜਿੱਤੀ ਹੋਈ ਸੀ ਫੀਲਡਰ ਜਦੋਂ ਕਹਿੰਦੇ ਜੀ ਇੱਕ ਇੱਕ ਕਬੂਤਰ ਹੀ ਛੱਡਣਾ ਉਦੋਂ ਇਹ ਛੱਡੀ ਸੀਗੀ ਇਹ ਰੱਤੀ ਕਿੱਥੋਂ ਜੱਗੂ ਬਾਈ ਕੋਲ ਆਈ ਇਹਦੀ ਇਹ ਨਹੀਂ ਆਪਣੇ ਘਰ ਦੀ ਬੱਜੀ ਹੈ ਜਾਣੀ ਉਹਨਾਂ ਵਾਲੇ ਕਬੂਤਰਾਂ ਦੀ ਹੋਈ ਇਹ ਵੀ ਆਪ ਨਹੀਂ ਗੁਰਜੀਤ ਤੋਂ ਆਈ ਹੋਈ ਆ ਕਬੂਤਰੀ ਠੀਕ ਹੋ ਗਿਆ ਹਾਂ ਨੀਲੀ ਉਹ ਜਿਹੜੀ ਮੈਂ ਤੁਹਾਨੂੰ ਪਹਿਲੇ ਸਾਲ ਦੱਸਦਾ ਜੀ ਉਹ ਜਾਣੀ ਉੱਪਰ ਹੀ ਖੜੀ ਰਹੀ ਜਿੰਨਾ ਚਿਰ ਉੱਡੀ ਜਾਣੀ ਮੇਰਾ ਤੇ ਹਰਦੀਪ ਉਹਨਾਂ ਦਾ ਕਹਿੰਦੇ ਉਹ ਕਹਿੰਦੇ ਸਾਡੇ ਆ ਤੇ ਉਹ ਮੈਂ ਕਹਿੰਦਾ ਮੇਰਾ ਵਾ ਇਹ ਨੀਲੀ ਕਿਹੜੇ ਚੋਂ ਇਹ ਗੁਰਜੀਤ ਗੁਰਜੀਤ ਤੋਂ ਸਿੱਧੀ ਆਈ ਸੀ ਗੁਰਜੀਤ ਤੋਂ ਸਿੱਧੀ ਆਈ ਸੀ ਠੀਕ ਹੈ ਤੇ ਲਾਲੀ ਮੈਂ ਕਹੂੰਗਾ ਮੇਰਾ ਕੈਮਰਾਮੈਨ ਗਵਾਚ ਗਿਆ ਕਿਤੇ ਕੈਮਰਾਮੈਨ ਆਇਓ ਮਾੜਾ ਜਿਹਾ ਇਹ ਵੀ ਆਪਣਾ ਪਿਛਲੇ ਸਾਲ ਕੈਲਟਨ ਦਿੱਤਾ ਜੀ ਉਹ ਮੌਜੇ ਦਾ ਜੀ ਇਹ ਖੱਟੀਆਂ ਇਹਦੇ ਆਪਣੀ ਮਾਂ 'ਤੇ ਕੀਤੀਆਂ ਸੇਮ ਮੌਜਾ ਇਹ ਵੀ ਅੱਜ ਬੰਦੂ ਨੂੰ ਗਿਫਟ ਕਰ ਦੇਣਾ ਜੀ ਇੰਨੇ ਗਿਫਟ ਬਾਲੇ ਹੋਈ ਜਾ ਰਹੇ ਆ ਮੈਨੂੰ ਲੱਗਦਾ ਹੁਣ ਫੜੀ ਹੁਣ ਆਪਾਂ ਰੈਪਅਪ ਕਰਨਾ ਅਤੇ ਦੋਸਤੋ ਸੋ ਤੁਹਾਨੂੰ ਸਾਰੇ ਕਬੂਤਰ ਜਿਹੜੇ ਸੁੱਖੇ ਗਰੇਵਾਲ ਦੇ ਖੁੱਡੇ ਦੇ ਵਿੱਚ ਬੈਠੇ ਆ ਕਿੱਥੋਂ ਕਬੂਤਰ ਆਏ ਆ ਕੀ ਹਿਸਟਰੀ ਆ ਕਿਹੜੇ ਵਿਨਰ ਹੋਏ ਆ ਪਹਿਲੇ ਨੰਬਰ 'ਤੇ ਆਏ ਆ ਜਿਸ ਤਰ੍ਹਾਂ ਦੱਸਿਆ ਕਿ ਕੁਛ ਕੁ ਇੱਦਾਂ ਦੇ ਵੀ ਹੈਗੇ ਜਿਹੜੇ ਇਕੱਲੇ ਹੀ ਰਹਿ ਗਏ ਸੀਗੇ ਬਹੁਤ ਵਧੀਆ ਕਿੱਦਾਂ ਦਾ ਤੁਹਾਨੂੰ ਸ਼ੌਂਕ ਲੱਗਦਾ ਜ਼ਰੂਰ ਦੱਸੋ ਅਤੇ ਸੁੱਖੇ ਭਾਈ ਮੈਂ ਚਾਹੂੰਗਾ ਅਖੀਰ ਦੇ ਵਿੱਚ ਆਪਾਂ ਜਿਹੜੀ ਵੀਡੀਓ ਆ ਦੁਨੀਆ ਭਰ ਦੇ ਵਿੱਚ ਦੇਖਣੀ ਆ ਕਬੂਤਰ ਵਾਲਾਂ ਨੂੰ ਜਾਂ ਕਬੂਤਰ ਜਿਹਦੇ ਰੱਖੇ ਹੋਏ ਆ ਜਾਂ ਇਸ ਮੁਲਕ ਦੇ ਵਿੱਚ ਕਬੂਤਰ ਰੱਖਦੇ ਉਹਨਾਂ ਨੂੰ ਆਪਣੇ ਵੱਲੋਂ ਕੋਈ ਗੱਲਬਾਤ ਆਪਣੇ ਦਿਲ ਦੀ ਗੱਲ ਸਾਂਝੀ ਕਰਨੀ ਚਾਹੁੰਦੇ ਹੋ ਇੱਕ ਤਾਂ ਵੀ ਜੇ ਕੋਈ ਇੱਥੇ ਨਵਾਂ ਕਬੂਤਰ ਰੱਖਦਾ ਆਪਣੇ ਕੋਲ ਆਵੇ ਮੈਂ ਉਹਨੂੰ ਕਬੂਤਰ ਦਊਂਗਾ ਵਧੀਆ ਦਊਂਗਾ ਠੀਕ ਹੈ ਤੇ ਵਧੀਆ ਸ਼ੌਂਕ ਪੂਰਾ ਕਰੇ ਤੇ ਬਾਕੀ ਜਿਵੇਂ ਹੁਣ ਆਪਾਂ ਮਿਲ ਜੁਲ ਕੇ ਉਪਰਾਲਾ ਕਰ ਰਹੇ ਹਾਂ ਬਾਜ਼ੀਆਂ ਵਧੀਆ ਕਰੋ ਗਰੁੱਪ ਬਾਜ਼ੀਆਂ ਛੱਡੋ ਇੱਕ ਉਹ ਵਧੀਆ ਬਾਜ਼ੀਆਂ ਕਰਾਈਏ ਤੇ ਵਧੀਆ ਮੇਰੀ ਦਿਲੋਂ ਕੋਸ਼ਿਸ਼ ਆ ਕਿ ਆਪਾਂ ਉਹਦਾ ਸ਼ੌਂਕ ਵੀ ਪੂਰਾ ਕਰਾ ਲਈਏ ਔਰ ਇਨਸਾਫ ਵੀ ਹੋ ਜਾਵੇ ਉਹ ਆਪਾਂ ਟੀਮ ਵੱਡੀ ਕਰ ਲਈਏ ਦੋ ਬਾਜੀਆਂ ਤਾਂ ਆਪਾਂ ਕਰਾਉਣੀ ਆ ਇੱਕ ਬਾਜੀ ਜਿਹੜੀ ਨਵੀਂ ਆ ਸੋਨੀ ਗੱਲ ਵੀ ਇੱਥੇ ਆ ਰਿਹਾ ਸ਼ਾਇਦ ਆਪਾਂ ਉਹਨਾਂ ਨਾਲ ਇੰਟਰਵਿਊ ਕਰਾਂਗੇ ਤੇ ਇੱਕ ਜਿਵੇਂ ਘਰ ਵਾਲੀਆਂ ਬਾਜੀਆਂ ਛੱਡਦੇ ਆ ਆਪਾਂ ਹੁਣ ਤੁਸੀਂ ਬਾਜੀ ਛੱਡੀ ਆ ਉਸ ਦਿਨ 30 ਟੈਂਪਰੇਚਰ ਮੈਂ ਟੈਂਪਰੇਚਰ ਛੱਡਿਆ ਉਹਦੇ 25 ਟੈਂਪਰੇਚਰ ਆ ਕਿਸੇ ਦਿਨ 22 ਟੈਂਪਰੇਚਰ ਆ ਹਨਾ ਸੋ ਫਿਰ ਜਿਹੜਾ ਨਾਮ ਮਿਲਦਾ ਉਹ ਜਿਹੜਾ ਸਭ ਤੋਂ ਜ਼ਿਆਦਾ ਉੱਡਦਾ ਪਰ ਜਿਹੜੀ ਆਪਾਂ ਅਗਲੇ ਸਾਲ ਇੱਕ ਉਪਰਾਲਾ ਕਰਦੇ ਹਾਂ ਤੇ ਜਿਹੜਾ ਪਹਿਲਾ ਨਾਮ ਆ ਪਰਮਿੰਦਰ ਨੇ ਪਰਮਿੰਦਰ ਆ ਮੁੰਡੇ ਦਾ ਨਾਮ ਪਰਮਿੰਦਰ ਆ ਨਾ ਪਰਮਿੰਦਰ ਚਾਹਲ ਪਰਮਿੰਦਰ ਵੀਨ ਵਾਲਾ ਪਰਮਿੰਦਰ ਸੋ ਉਹਨੇ ਪਹਿਲਾ ਨਾਮ ਜਿਹੜਾ ਉਹਨੇ ਅਨਾਊਂਸ ਕਰਤਾ ਕਿ ਪਹਿਲਾ ਨਾਮ ਮੈਂ ਦੇਣਾ ਆਪਾਂ ਘਰ ਵਾਲੀ ਬਾਜੀ ਔਰ ਆਪਾਂ ਜਿੰਨੇ ਵੀ ਇਹ ਕਲੱਬ ਆ ਸਾਰੇ ਮੈਂ ਕਹਿੰਦਾ ਹਰ ਕਲੱਬ ਸਤਿਕਾਰ ਯੋਗ ਆ ਜਿੱਥੇ ਹੈਗੇ ਆ ਉੱਥੇ ਤੁਸੀਂ ਟਿਕੇ ਰਹੋ ਪਰ ਆਪਾਂ ਰਲ ਕੇ ਇਕੱਠਾ ਜਿਹੜਾ ਕੁਛ ਆ ਸ਼ੌਂਕ ਕਰ ਸਕੀਏ ਤੇ ਆਪਾਂ ਐਤਵਾਰ ਵਾਲੇ ਦਿਨ ਸੇਮ ਜਿਵੇਂ ਆਪਾਂ ਇੰਡੀਆ ਕੰਪੀਟੀਸ਼ਨ ਸੋਰੀ ਇੱਥੇ ਘਰੇ ਬਾਜੀਆਂ ਡਾਉਂਦੇ ਆ ਪਰ ਇੱਕ ਦਿਨ ਉਹ ਐਤਵਾਰ ਦਾ ਦਿਨ ਆਪਾਂ ਚੂਜ਼ ਕਰ ਲੈਣਾ ਕਿ ਐਤਵਾਰ ਵਾਲੇ ਦਿਨ ਸਾਰਿਆਂ ਨੇ ਟਾਈਮਿੰਗ ਦੇ ਦੇਣੀ ਆ ਕਿ 6 ਵਜੇ ਤੋਂ ਲੈ ਕੇ 6:05 ਤੱਕ ਹਰ ਬੰਦੇ ਨੇ ਓਲਾ ਮਾਰ ਕੇ ਵੀਡੀਓ ਪਾਉਣੀ ਆ ਆਪਦੇ ਘਰੋਂ ਵੀਡੀਓ ਡਾਉਣੀ ਹੈ ਨਾ ਸੋ ਉਹ ਇੱਕ ਦਿਨ ਇੱਕ ਹੀ ਟੈਂਪਰੇਚਰ ਦੇ ਵਿੱਚ ਫਿਰ ਜਿਹੜੇ ਕਬੂਤਰ ਵਿਨ ਹੋਣਗੇ ਕਈ ਵਾਰ ਆਪਾਂ ਕਹਿੰਦੇ ਨਿਬੜਦੀ ਨਹੀਂ ਤੇ ਫਿਰ ਉਸ ਦਿਨ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਨਿਬੜ ਜੇ ਕਿਸੇ 'ਚ ਹਿੰਮਤ ਆ ਰਾਤ ਨੂੰ 12 ਵਜੇ ਬਿਠਾਉਣਾ ਤੇ 12 ਵਜੇ ਬਿਠਾ ਦੇਵੇ ਹੈ ਨਾ ਫਿਰ ਉਹ ਆਪਾਂ ਕੋਸ਼ਿਸ਼ ਕਰੀਏ ਸਾਰੇ ਨਿਬੜਨ ਦੀ ਇਹ ਆਪਾਂ ਉਪਰਾਲਾ ਇੱਕ ਕਰ ਰਹੇ ਹਾਂ ਉਹ ਕਿੱਦਾਂ ਲੱਗਦਾ ਉਪਰਾਲਾ ਹੈਗਾ ਮੇਰੇ ਵੀ ਮਨ 'ਚ ਸੀਗਾ ਕੁਛ ਇਹੋ ਜਿਹਾ ਹੋਵੇ ਵੀ ਪਤਾ ਲੱਗੇ ਇੱਕ ਦਿਨ ਉੱਡਣ ਹੈ ਨਾ ਕਿਹਦੇ ਵੀ ਗਰਮੀ 'ਚ ਇਹ ਠੀਕ ਆ ਵਧੀਆ ਉਪਰਾਲਾ ਹਾਂਜੀ ਅਤੇ ਹੋਰ ਕੋਈ ਗੱਲਬਾਤ ਬਹੁਤ ਠੀਕ ਆ ਜੀ ਇਹੀ ਮਿਲ ਜੁਲ ਕੇ ਰਹੋ ਵਧੀਆ ਫਨ ਹੈ ਫਨ ਕਰੋ ਥੈਂਕ ਯੂ ਵੈਰੀ ਮੱਚ ਤੁਸੀਂ ਸਮਾਂ ਕੱਢਿਆ ਨਾ ਥੈਂਕ ਯੂ ਵੈਰੀ ਮੱਚ ਅਤੇ ਦੋਸਤੋ ਜਿਹੜੀ ਅੱਜ ਹੁਣ ਤੁਹਾਨੂੰ ਸਾਰੇ ਕਬੂਤਰ ਦਿਖਾ ਤੇ ਦੋਸਤ ਮਿੱਤਰ ਇਹਨਾਂ ਦੇ ਆਏ ਹੋਏ ਆ ਅਤੇ ਆਪਾਂ ਅੱਗੇ ਹੁਣ ਅਗਲੇ ਘਰ ਮਾਹਲ ਸਾਹਿਬ ਦੇ ਘਰ ਜਾਵਾਂਗੇ ਅਮਨ ਹੁਣਾਂ ਦੇ ਘਰ ਜਾਵਾਂਗੇ ਸੋ ਉਹਨਾਂ ਨਾਲ ਉਹਨਾਂ ਦੇ ਖੁੱਡੇ ਦੀਆਂ ਵੀਡੀਓ ਆਪਾਂ ਬਣਾਵਾਂਗੇ ਕਿੱਦਾਂ ਦੀ ਤੁਹਾਨੂੰ ਸਾਡੀ ਵੀਡੀਓ ਲੱਗਦੀ ਆ ਜ਼ਰੂਰ ਦੱਸਿਆ ਕਰੋ ਸ਼ੇਅਰ ਕਰਿਆ ਕਰੋ ਸਾਡਾ ਚੈਨਲ ਆ ਜਿਹੜਾ ਦੇਸੀ ਰੰਗ ਕੈਨੇਡਾ ਇਹਨੂੰ ਸਬਸਕ੍ਰਾਈਬ ਕਰੋ ਕਿ ਮੈਂ ਚਾਹੁੰਦਾ ਕਿ ਹਰ ਉਹ ਕਬੂਤਰ ਬਾਜ ਆ ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਕੈਨੇਡਾ ਦੇ ਵਿੱਚ ਆ ਕੇ ਅੱਜ ਅਸੀਂ ਕੈਲੀਡਨ ਪਿੰਡ ਹੀ ਕਹਿੰਦਾ ਹੁੰਦਾ ਜੀ ਜਿਵੇਂ ਜਿਸ ਤਰ੍ਹਾਂ ਬ੍ਰੈਂਪਟਨ ਸਾਡਾ ਪਿੰਡ ਆ ਇਸੇ ਤਰ੍ਹਾਂ ਕੈਲੀਡਨ ਸਾਡਾ ਪਿੰਡ ਆ ਇਹ ਵੀ ਇੱਕ ਮਿੰਨੀ ਪੰਜਾਬ ਆ ਇੱਥੇ ਬਹੁਤ ਸਾਰੇ ਮੇਲੇ ਵੀ ਹੁੰਦੇ ਆ ਪੰਜਾਬੀਆਂ ਦੇ ਵੱਡੇ ਵੱਡੇ ਕਾਰੋਬਾਰ ਆ
ठीक है जी। सो तुहानू असीं इदां दे शौक करवाउंदे रहांगे। कोई शब्दां दे चोण विच किते गलती हुंदी उहदे माफ़ी। प्रोग्राम देखण लई, वीडियो देखण लई तुहाडा सारिआं धन्नवाद। ਸਤਿ ਸ਼੍ਰੀ ਅਕਾਲ ਜੀ।